आवा अपरना केनहु दीन चढ़ावा। वाहे गुरु जी का खालसा, वाहे गुरु जी की फतेह। पतत पावन कृपा निदान गरीब नवाज सतगुरु गुरु ग्रंथ साहिब पातशाह महाराज साहब जियां दे पवित्र पावन हजूरी अंदर सभायमान हो रही गुरु की संगत आप संगता ने सतगुरां दी इलाही गुरबाणी दे कीर्तन दी दात सरवण कीती है। श्री गुरु तेग बहादुर महाराज साहब जी का इतिहास आपां सरवण कर रहे हाँ। कल आपां सरवण कीता सी मखण शाह लुबाणा बेनती करदा महाराज मेरा मन करदा है कि श्री अमृतसर साहिब दे अमृत सरोवर दे दर्शन इशनान करा। गुरु तेग बहादुर महाराज जी सुन के कह लगे मखण शाह ते काम कोई बहुता वड्डा नहीं, सुखाला ही है, चल असी भी तेरे नाल चल दे ते जाके आपां ये जिहड़ा कार्ज है कर लैंदे हाँ। गुरु तेग बहादुर महाराज जी अपने नाल संगतां नूं लै के मखण शाह नूं नाल लै के अमृतसर पहुँच गए। जिहड़े अमृतसर दे मसंद सन, जथेदार सन, प्रबंधक सन, उन्हां ने वेख्या गुरु तेग बहादुर पातशाह आ गए ने, विसाखी का मेला आ गया है, सतगुरु जी इत्थे रह पए तो इन्हां नूं पता लग जाना संगत किन्नी आउंदी है, माया किन्नी चढ़दी है। कोई ऐसा तरीका अपनाइए जिहदे नाल असीं इन्हां गल्लां तों बच जाइए। की सियासत करदे ने, की रणनीति बनाउंदे ने, आपां सरवण करांगे। आओ मन बिरतियां टकाइए, मिल के आखिए जी सतनाम श्री वाहिगुरु साहिब जी। महम संद को मिलने आवा। सतगुरु तेग बहादुर पातशाह अमृतसर पहुँच गए ने, शहर दे नेड़े पहुँचे, पर कोई भी अगों जी आया आखण वास्ते, स्वागत करन वास्ते, नमस्कार करन वास्ते कोई मसंद नहीं आया है। अपरना कन्हू दीन चढ़ावा। ना ते मसंदा ने कार भेटा चढ़ाई है, क्योंकि कार भेटा ते गुरु घर दी है। गुरु रामदास पातशाह ने प्रथा चलाई सी भी मसंद जिहड़े सन, संगतां ने बेनती कीती महाराज असीं आपो अपने पिंडां विचों हर महीने जां हर साल तुहाडे कोल नहीं आ सकदे, पर असीं चाहुंदे हां अपनी फसल विचों अपने व्यापार विचों माया तुहाडे कोल भेजीए। ते फिर महाराज ने मसंदां दी ड्यूटी लाई भी तुसीं जा के लै आया करो। हुण माया ते संगत दी है जिहड़ी मसंदां दे कोल कट्ठी होई पई है, ना इन्हां मसंदां ने महाराज नूं मत्था टेकिया माया चढ़ाई, ते ना ही इन्हां ने संगत नूं महाराज दे कोल आउण दित्ता है। प्रथम अमृतसर जी आयो। सतगुरु पातशाह महाराज जी सो इह पहली वार जदों अमृतसर पहुँचे हन, दर्ब संभारन कोल लचायो, ते इह दर्ब जिहड़ी माया है उसनूं संभालण दे लालच विच उस वेले फिर अपर मसंद सर्व मिल जाए। सारे मसंद कहिंदे आपस विच आपां मिल जाइए, इकट्ठे हो जाइए। गुरू तेग बहादुर पातशाह आए ने, इन्हां नूं की पता इत्थे विसाखी किन्नी कु भरदी है, इन्हां नूं की पता किन्ना कु चढ़ावा चढ़दा है। माया दा लालच बड़ा वड्डा बेअंत है, गुरू नूं वी पिट दे जांदा व्यक्ति। इन्हां मसंदां ने आखिया आपां सारे एका कर लईए, इकट्ठे हो जाइए, ते गुरु तेग बहादुर पातशाह नूं पता ना लग जावे। गुरता इनकी अचल टिकाए, क्योंकि गुरता गद्दी जिहड़ी है उह सदा वास्ते अचल है। अबलो सब हन संसय आहा। अजे तक इह नहीं पता भी गुरु कौन है। मसंद कहिंदे भी इक पख अपना बड़ा भारा है, किहड़ा पख भारा है? हले तक इह संगत विच पूरा पूरा पता नहीं लगा भी गुरु कौन है। केवल मखण शाह ने प्रगट कीता गुरु तेग बहादुर पातशाह नूं, पर संगत दे मन विच हाले भी दुबदा है भी पता नहीं गुरु कौन है, क्योंकि बाई गुरु ते बन के बैठे ने बाबा बकाला साहब दी धरती ते। संगत हाले दुबदा विच है, पता नहीं कौन गुरु है, पूरे दा पूरा किसे नूं हाले विश्वास नहीं है। गुरु भयो निश्चय न लहा। अजे संगत नूं निश्चा नहीं होया, भरोसा नहीं होया। ये गल वखरी है कि संगत दा बहुता रुझान हुण गुरु तेग बहादुर पातशाह वल हो गया है,
पर गुरमुखो गल ये है पूर्ण तौर ते निश्चा नहीं हाले, पूर्ण तौर ते हाले गल बनी नहीं है। हर गोबिंद गुर के एह नंदन ते गुरु हरगोबिंद पातशाह दे पुत्र ने इस करके भी गुरु तेग बहादुर पातशाह दी मनता जादी है कि इस वेले ये गुरता गद्दी दे उपर सब तो नेड़े ने गुरु पातशाह दे परिवार विचों गुरु हरगोबिंद महाराज जी दे पुत्र हन। दावा रखत उपर मसंदन ते ए मसंदा दे उपर अपना दावा रखदे ने भी मैं गुरु हाँ असी गुरु हाँ इस तरह अपना दावा रखदे हन। इन सो मिलन ना आप बनया है आपां नू इन्हां दे नाल मिलना नहीं चाहीदा। मसंदा ने सलाह कीती है अमृतसर दी धरती दे इत्थों दे रहण वाले जिहड़े सन जां इस इलाके दी संगत दे जिहड़े ग्राही इकट्ठी करदे सन इन्हां ने सलाह की भी आपां नूं गुरु तेग बहादुर पातशाह नाल मिलना नहीं चाहीदा है। नहीं कठोर कहे बच जाए अते ना ही आपां इन्हां नूं करड़े बचन भी नहीं कह सकते क्यों जे आपां माड़ा बोलांगे तो इन्हां दे नाल मक्खन शाह आया अपने सिपाही नाल लैके जे आपां अज माड़ा बोलदे हाँ तो मक्खन शाह आपां नूं फड़ भी सकदा कुट भी सकदा है। दूजी गल इह है भी असीं फिर बुरे बन जावांगे आपां इन्हां नूं माड़ा बोल नहीं सकदे पर आपां इन्हां नूं चढ़ावा भी नहीं दे सकते इस करके विचला रस्ता लभीए सानू माड़ा भी ना बोलना पवे ते सानू माया भी ना देनी पवे इस तरह सोचते हन। इम विचार करे आपस माहे कहन लगे इन्हां ने विचार कीती सलाह कीती भी एहो जिहा फिर तरीका केड़ा भी माया भी ना देईए और माड़ा भी ना बोलीए बुरे भी ना बनीए और माया भी ना देनी पवे साडा भेद भी ना गुरु नूं आवे फिर एहो जिहा किहड़ा काम है जिहड़ा सानू करना चाहीदा है। दुरे मंद मत संसय प्राहे कहन लगे भी ये मंदी मत वाले खोटी मत वाले संसय विच पै गया भरम दे विच पै गया चाहीदा ते सी ना भी मालक आए ने इन्हां दा स्वागत करिए इन्हां दे दर्शन करिए इन्हां दा उपदेश सुनीए इन्हां दी सेवा करिए जे चंगी मत हुंदी ते ये कर दे पर ये मंदी मत वाले ने मत खोटी है मत माड़ी है ते कहन लगे उस वेले इन्हां मंदी मत वालियां ने फिर ये माड़ा जिहड़ा फैसला है वह किया है। श्री हर मंदिर चारों द्वार कहन लगे सलाह की कीती है कहन लगे हरिमंदर साहब के चार दरवाजे ने अज भी आपां वेखदे हां कि चार दरवाजे ने श्री हरिमंदर साहिब जी दे करे असंजत सबन केवार इन्हां ने सलाह कीती है कहन लगे आपां इस तरह करिए चारे दरवाजे हरिमंदर साहब दे बंद कर दईए बंद करके दरवाजियां नूं ताले ला दईए जदों हरिमंदर साहब ही बंद हो जाएगा तो गुरु तेग बहादुर पातशाह अंदर किवें जाणगे जे अंदर नहीं जाणगे तो बैठणगे किवें जे बैठणगे नहीं तो पता किवें लगेगा भी किन्नी संगत आई है किन्नी गई है। इस तरह सलाह करके इन्हां दुष्ट बिरती वाले लोगों ने श्री हरिमंदर साहब के चारे दरवाजे जिहड़े ने बंद कर दिते हन। तो दर्शनी पौर वडेरा तो जदों आपां हरिमंदर साहब के दर्शन करते हाँ आपां नूं दर्शनी ड्यूड़ी तो अगे लंघ के जाना पैंदा है कहन लगे दर्शनी ड्यूड़ी वाला वड्डा दरवाजा है जिहड़ा पुल दे नाल संगत नूं जोड़दा ते पुल दे उत्तों दी लंघ के फिर आपां हरिमंदर साहब जांदे आ मुख दरवाजा दर्शनी ड्यूड़ी दा जो है दे कपाट तारो पुन भेरा ते कहन लगे भी जंदरा ला दिओ भाई दर्शनी ड्यूड़ी नूं भी जंदरा ला दईए चारे दरवाजे श्री हरिमंदर साहब दे बंद कर दिओ अते जिहड़ा रस्ता हरिमंदर साहब दे अंदर लै के जांदा पुल वाला वो जिहड़े रस्ते उपर दर्शनी ड्यूड़ी बनी है उस दर्शनी ड्यूड़ी दे उपर भी जंदरा ला के उसनू बंद करना करो। श्री गुरु तेग बहादुर स्वामी गुरु तेग बहादुर पातशाह स्वामी मालक जो हन लख मसंद बिध अंतर जामी सतगुरु जानी जान मसंद ते लुक के छुप के सलाह करदे पै सलाह ये कीती है कि हरिमंदर साहब दे दरवाजे बंद कर दईए दर्शनी ड्यूड़ी दे दरवाजे बंद कर दईए सलाह ते इन्हां ने लुक के कीती है पर अंतरजामी ने महाराज गुरु तेग बहादुर पातशाह सतगुरु जान गए भी इन्हां दे मन विच ये खोट आ गई है गए तहां जपे क्यों ना कोई सतगुरु पातशाह चले गए जदों हरिमंदर साहब दे कोल पहुँचे सरोवर दियां परिक्रमा दे कोल पहुँचे महाराज की वेखदे ने उत्थे ते कोई भी नहीं है ना संगत ते ना मसंद बिलकुल सुन सान छाई पई है जिवें इत्थे कोई रहिंदा ही ना होवे कोई आउंदा ही ना होवे इस तरह वेख के फिर बेमुख भए जान मन सोई सतगुरु पातशाह महाराज जी जान गया भी ये बेमुख हो गए ने इन्हां ने गुरु नूं पिठ दित्ती है बेमुख हो गए ने इस तरह महाराज जी जान के गए तहां जप इखियो ना कोई बेमुख भए जान मन सोई
ਮੱਖਣ ਸਾਥ ਕਹਿਓ ਇਹ ਭਾਂਤ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਉਹਨਾਂ ਨੂੰ ਬੇਮੁਖ ਜਾਣ ਕੇ ਅਤੇ ਮੱਖਣ ਸ਼ਾਹ ਨੂੰ ਇਸ ਤਰ੍ਹਾਂ ਕਹਿਣ ਲੱਗੇ। ਮੱਖਣ ਸ਼ਾਹ ਲੁਬਾਣੇ ਦੇ ਨਾਲ ਮਹਾਰਾਜ ਇਸ ਤਰ੍ਹਾਂ ਕਹਿੰਦੇ ਹਨ, ਦੇਖਿਓ ਮਸੰਦਨ ਕੋ ਬਿਰਤਾਂਤ। ਮਹਾਰਾਜ ਕਹਿਣ ਲੱਗੇ ਮੱਖਣ ਸ਼ਾਹ ਵੇਖਿਆ ਮਸੰਦਾਂ ਦੀ ਕਰਤੂਤ, ਤੈਨੂੰ ਪਤਾ ਲੱਗ ਗਿਆ ਵੀ ਇਹ ਮਸੰਦ ਕੀ ਕਰਦੇ ਪਏ ਨੇ। ਹੁਣ ਮਹਾਰਾਜ ਤੇ ਅੰਤਰਜਾਮੀ ਨੇ ਮੱਖਣ ਸ਼ਾਹ ਨੂੰ ਪੁੱਛਦੇ ਪਏ, ਕਹਿੰਦੇ ਵੇਖ ਇਹਨਾਂ ਮਸੰਦਾਂ ਨੇ ਕੀ ਕਰਤੂਤ ਕੀਤੀ ਹੈ। ਭਿੰਨ ਭਿੰਨ ਹੋਏ ਛਪੇ ਸਥਾਨ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਸਾਡਾ ਆਉਣਾ ਸੁਣ ਕੇ ਕੋਈ ਦੋ ਮਸੰਦ ਇੱਧਰ ਛੁੱਪ ਗਏ ਨੇ, ਦੋ ਉੱਧਰ ਛੁੱਪ ਗਏ ਨੇ, ਕੋਈ ਦੋ ਆਪਣੇ ਘਰ ਚਲੇ ਗਏ, ਕੋਈ ਦੋ ਜਾ ਕੇ ਬਾਜ਼ਾਰ ਵਿੱਚ ਖੜ੍ਹੇ ਹੋ ਗਏ, ਵੱਖ ਵੱਖ ਥਾਵਾਂ 'ਤੇ ਮਸੰਦ ਛੁੱਪ ਗਏ ਨੇ। ਸਾਡਾ ਆਉਣਾ ਸੁਣ ਕੇ ਇਸ ਤਰ੍ਹਾਂ ਦੀ ਕਰਤੂਤ ਇਹਨਾਂ ਨੇ ਕੀਤੀ ਹੈ। ਨਹਿ ਆਏ ਕਰਵੇ ਸਨਮਾਨ, ਅਤੇ ਸਨਮਾਨ ਕਰਨ ਨਹੀਂ ਆਏ, ਗੁਰੂ ਦਾ ਸਤਿਕਾਰ ਕਰਨ ਨਹੀਂ ਆਏ, ਮੱਥਾ ਕੋਈ ਨਹੀਂ ਇਹਨਾਂ ਨੇ ਟੇਕਿਆ, ਨਾ ਸੰਗਤ ਨੂੰ ਕੋਲ ਆਉਣ ਦਿੱਤਾ, ਵੇਖ ਕਿਸੇ ਨੇ ਵੀ ਸਾਡਾ ਸਨਮਾਨ ਨਹੀਂ ਕੀਤਾ ਹੈ। ਧਨ ਕੇ ਲੋਭ ਲੱਗੇ ਮਤ ਮੰਦ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਇਹ ਮੰਦੀ ਮਤ ਵਾਲੇ ਧਨ ਦੇ ਲੋਭ ਦੇ ਵਿੱਚ ਪੈ ਗਏ, ਧਨ ਦਾ ਲੋਭ ਇਹਨਾਂ ਦੀ ਮਤ ਵਿੱਚ ਘਰ ਘਰ ਗਿਆ ਹੈ। ਇਹ ਉਹੀ ਹਰਿਮੰਦਰ ਦਾ ਪਵਿੱਤਰ ਸਥਾਨ ਹੈ ਜਿਸ ਨੂੰ ਗੁਰੂ ਅਰਜਨ ਸਾਹਿਬ ਜੀਆਂ ਨੇ ਬਣਵਾਇਆ, ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਰਸ਼ਨ ਕਰਦੇ ਰਹੇ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਛੋਟੇ ਹੁੰਦਿਆਂ ਪਰਿਕਰਮਾ ਕਰਦੇ ਰਹੇ। ਅੱਜ ਉਹੀ ਹਰਿਮੰਦਰ ਹੈ ਜਿਸ ਦੇ ਦਰਵਾਜ਼ੇ ਇਹਨਾਂ ਮਸੰਦਾਂ ਨੇ ਬੰਦ ਕਰ ਦਿੱਤੇ। ਅਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਧਨ ਦਾ ਲੋਭ ਇਹਨਾਂ ਦੇ ਮਨ ਵਿੱਚ ਘਰ ਘਰ ਗਿਆ, ਧਨ ਦੇ ਲੋਭੀ ਹੋ ਕੇ ਇਹਨਾਂ ਨੇ ਕਰਮ ਕੀਤਾ ਹੈ। ਹਮਕੋ ਸੁਣਨਾ ਭਏ ਆਨੰਦ, ਅਤੇ ਸਾਨੂੰ ਸਾਡਾ ਆਉਣਾ ਸੁਣ ਕੇ ਇਹਨਾਂ ਨੂੰ ਆਨੰਦ ਕੋਈ ਨਹੀਂ ਹੋਇਆ, ਇਹਨਾਂ ਨੂੰ ਖੁਸ਼ੀ ਕੋਈ ਨਹੀਂ ਹੋਈ, ਸਗੋਂ ਇਹਨਾਂ ਨੂੰ ਦੁੱਖ ਹੀ ਹੋਇਆ। ਕਿਉਂ ਆ ਗਏ ਮਹਾਰਾਜ ਇੱਥੇ ਇਸ ਤਰ੍ਹਾਂ ਦੁਖੀ ਹੋਏ ਹਨ? ਸ਼੍ਰੀ ਗੁਰਮੰਦਰ ਕੇ ਦਰਵਾਜ਼ੇ, ਅਤੇ ਇਹ ਜਿਹੜਾ ਸਤਿਗੁਰਾਂ ਦਾ ਪਵਿੱਤਰ ਸਥਾਨ ਹੈ ਸ਼੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਦਰਵਾਜ਼ੇ ਹਨ ਉਹ ਭੇਰ ਗਏ ਨੇ ਬਾਜਤ ਬਾਜੇ। ਸਤਿਗੁਰੂ ਪਾਤਸ਼ਾਹ ਕਹਿੰਦੇ ਵੇਖ ਦਰਵਾਜ਼ੇ ਕਰ ਗਏ ਬੰਦ, ਅਤੇ ਜਦੋਂ ਕਦੇ ਉੱਥੇ ਕਿਤੇ ਵਾਜੇ ਵੱਜਦੇ ਸਨ, ਨਗਾਰੇ ਵੱਜਦੇ ਸਨ, ਉਹ ਸਾਰੇ ਨਗਾਰੇ ਵਾਜੇ ਵੀ ਬੰਦ ਹੋ ਗਏ। ਜਦੋਂ ਉੱਥੇ ਗੁਰੂ ਕੇ ਕੀਰਤਨੀਏ ਕੀਰਤਨ ਕਰਦੇ ਸਨ ਉਹ ਵੀ ਬੰਦ ਹੋ ਗਿਆ, ਤਬਲੇ ਵੀ ਨਹੀਂ ਵੱਜਦੇ, ਵਾਜੇ ਵੀ ਨਹੀਂ ਵੱਜਦੇ ਪਏ ਹਨ। ਸ਼ਬਦ ਕੀਰਤਨ ਸੁਨੀਅਤ ਨਾਹੀਂ। ਮਹਾਰਾਜ ਕਹਿਣ ਲੱਗੇ ਤੇ ਸਥਾਨ ਇਹੋ ਜਿਹਾ ਸੀ ਵੀ ਗੁਰੂ ਅਰਜਨ ਸਾਹਿਬ ਤੋਂ ਲੈ ਕੇ ਇੱਥੇ ਦਿਨੇ ਰਾਤ ਗੁਰਬਾਣੀ ਦਾ ਕੀਰਤਨ ਹੁੰਦਾ, ਸੰਗਤਾਂ ਬੈਠ ਕੇ ਸੁਣਦੀਆਂ ਸਨ, ਪਰ ਅੱਜ ਵੇਖ ਮੱਖਣ ਸ਼ਾਹ ਕੈਸੀ ਬਿਰਤੀ ਇਹਨਾਂ ਦੀ ਹੋ ਗਈ ਹੈ, ਇਹਨਾਂ ਨੇ ਵਾਜੇ ਵੱਜਣੇ ਬੰਦ ਕਰ ਦਿੱਤੇ, ਕੀਰਤਨ ਕਰਨਾ ਬੰਦ ਕਰ ਦਿੱਤਾ, ਬਿਲਕੁਲ ਇੱਥੇ ਕੀਰਤਨ ਦੀ ਧੁਨੀ ਦੀ ਆਵਾਜ਼ ਨਹੀਂ ਆ ਰਹੀ ਹੈ, ਗੁਰਬਾਣੀ ਦੇ ਪਾਠ ਦਾ ਆਵਾਜ਼ਾ ਨਹੀਂ ਆ ਰਿਹਾ, ਐਸੀ ਇਹਨਾਂ ਨੇ ਬਿਰਤੀ ਬਣਾਈ ਹੈ। ਕੀਨਸ ਕਹਾ ਮਹਾ ਲਬ ਮਾਹੀ, ਇਹਨਾਂ ਨੇ ਲਬ ਦੇ ਵਿੱਚ ਪੈ ਕੇ, ਖਾਣ ਦੇ ਲਬ ਦੇ ਵਿੱਚ ਪੈ ਕੇ, ਜੋੜਨ ਦੇ ਲੋਭ ਦੇ ਵਿੱਚ ਪੈ ਕੇ, ਵੇਖ ਇਹਨਾਂ ਨੇ ਕੀ ਕੀਤਾ। ਇਹ ਨਹੀਂ ਜਾਣਿਆ ਵੀ ਅਸੀਂ ਕਿੱਡਾ ਵੱਡਾ ਕਰਮ ਪਾਪ ਦਾ ਕਰਦੇ ਪਏ, ਜਿਸ ਹਰਿਮੰਦਰ ਦੇ ਹਰ ਵੇਲੇ ਦਰਵਾਜ਼ੇ ਖੁੱਲ੍ਹੇ ਰਹਿੰਦੇ, ਸੰਗਤ ਆਉਂਦੀ ਹੈ, ਹਰ ਵੇਲੇ ਦਰਸ਼ਨ ਕਰਦੀ ਹੈ, ਜਿੱਥੇ ਹਰ ਵੇਲੇ ਗੁਰਬਾਣੀ ਦਾ ਕੀਰਤਨ ਸੁਣਾਈ ਦਿੰਦਾ ਹੈ, ਐਸਾ ਜਿਹੜਾ ਭਲੇ ਦਾ ਸਥਾਨ ਹੈ, ਇਹਨਾਂ ਨੇ ਮਾਇਆ ਦੇ ਲੋਭ ਦੇ ਵਿੱਚ ਪੈ ਕੇ ਉਸਦੇ ਦਰਵਾਜ਼ੇ ਬੰਦ ਕਰਕੇ ਕੀਰਤਨ ਬੰਦ ਕਰਵਾ ਦਿੱਤਾ, ਐਸੀ ਇਹਨਾਂ ਦੀ ਸੋਚ ਬਣੀ ਹੈ। ਸੁਣ ਮੱਖਣ ਬੋਲਿਓ ਗੁਰਸੰਗ, ਉਸ ਵੇਲੇ ਮੱਖਣ ਸ਼ਾਹ ਨੇ ਸੁਣੇ ਨਾ ਬਚਨ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਦੋਂ ਆਖਿਆ ਵੇਖ ਇਹਨਾਂ ਨੇ ਕੀ ਕਰਤੂਤਾਂ ਕੀਤੀਆਂ, ਅਤੇ ਭਾਈ ਮੱਖਣ ਸ਼ਾਹ ਸੁਣ ਕੇ ਕਹਿਣ ਲੱਗੇ ਹਨ ਫੁਰਮਾਵਨ ਮੁਝ ਕਰੋ ਨਿਸੰਗ। ਮਹਾਰਾਜ ਤੁਹਾਡੀ ਆਗਿਆ ਦੀ ਲੋੜ ਹੈ, ਮੈਂ ਤਾਂ ਹੁਕਮ ਦੇ ਵਿੱਚ ਆਣਾ, ਮੈਨੂੰ ਫਰਮਾਓ, ਹੁਕਮ ਦਿਓ ਮਹਾਰਾਜ ਮਾੜਾ ਜਿਹਾ, ਮੈਂ ਤਾਂ ਹੁਕਮ ਉਡੀਕਦਾ ਪਿਆ, ਪਾਤਸ਼ਾਹ ਜੀ ਮੈਨੂੰ ਹੁਕਮ ਕਰਨਾ ਕਰੋ। ਤਿੰਨ ਸੌ ਕਰੋ ਧੀਰ ਮਲ ਜੈਸੇ, ਪਾਤਸ਼ਾਹ ਜੀ ਜੇ ਤੁਹਾਡਾ ਹੁਕਮ ਹੋਵੇ, ਜਿਵੇਂ ਧੀਰ ਮਲ ਨੂੰ ਡੰਡੇ ਦੇ ਅੱਗੇ ਲਾਇਆ, ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਡੰਡੇ ਦੇ ਅੱਗੇ ਨਾ ਲਾਵਾਂ। ਜੇ ਏਡਾ ਵੱਡਾ ਬੰਦਾ, ਪੈਸੇ ਵਾਲਾ, ਇਹਨਾਂ ਸਰਕਾਰ ਦੇ ਨਾਲ ਰਸੂਖ ਰੱਖਣ ਵਾਲਾ, ਜੇ ਮੈਂ ਧੀਰ ਮਲ ਨੂੰ ਜਾ ਕੇ ਦੱਬ ਸਕਦਾ ਹਾਂ, ਡੰਡੇ ਦੇ ਅੱਗੇ ਲਾ ਸਕਦਾ ਹਾਂ, ਉਹਦੇ ਘਰ ਦਾ ਸਮਾਨ ਚੁੱਕੇ ਲਿਆ ਸਕਦਾ, ਅਤੇ ਮਹਾਰਾਜ ਇਹ ਮੇਰੇ ਅੱਗੇ ਕੀ ਨੇ, ਬਸ ਤੁਸੀਂ ਹੁਕਮ ਕਰ ਦਿਓ ਵੀ ਮਾੜਾ ਜਿਹਾ ਦੇਵਾਂ ਇਹਨਾਂ ਨੂੰ, ਸਖਤੀ ਵਿਖਾਵਾਂ ਇਹਨਾਂ ਅੱਗੇ, ਦੇਵਾਂ ਸਜ਼ਾ ਇਹਨਾਂ ਨੂੰ, ਤੁਹਾਡਾ ਹੁਕਮ ਹੋਵੇ, ਬਸ ਤੁਹਾਡੇ ਕਹਿਣ ਦੀ ਲੋੜ ਹੈ। ਪਾਤਸ਼ਾਹ ਜੀ ਸਾਰੇ ਮਸੰਦ ਮੈਂ ਡੰਡੇ ਵਾਂਗ ਸਿੱਧੇ ਕਰ ਦਿਆਂਗਾ, ਭੱਜੇ ਆਉਣਗੇ ਤੁਹਾਡੇ ਚਰਨਾਂ 'ਤੇ ਨਮਸਕਾਰਾਂ ਕਰਨ ਵਾਸਤੇ, ਪਰ ਤੁਹਾਡੇ ਹੁਕਮ ਦੀ ਲੋੜ ਹੈ। ਦੰਡ ਉਚਿਤ ਦੁਰਜਨ ਹੋਏ, ਸਤਿਗੁਰੂ ਪਾਤਸ਼ਾਹ ਜੀ ਪਾਪੀਆਂ ਨੂੰ ਦੰਡ ਦੇਣਾ ਯੋਗ ਹੈ, ਇਹੋ ਜਿਹੇ ਪਾਪੀ ਜਿਹੜੇ ਖੋਟੇ ਮਨਾਂ ਵਾਲੇ ਨੇ, ਟੇਢੇ ਮਨਾਂ ਵਾਲੇ ਨੇ, ਇਹਨਾਂ ਨੂੰ ਦੰਡ ਦੇਣਾ ਯੋਗ ਹੈ, ਦੰਡ ਦੇਣਾ ਚਾਹੀਦਾ ਹੈ। ਤੁਮਰੋ ਵਸਤ ਦਰਬ ਸਮੁਦਾਇ, ਮਹਾਰਾਜ ਇਹ ਘਰ ਵੀ ਤੁਹਾਡਾ, ਤੁਸੀਂ ਛੋਟੇ ਹੁੰਦੇ ਇੱਥੇ ਰਹਿੰਦੇ ਰਹੇ,
ਤੁਹਾਡੇ ਦਾਦੇ ਸਤਿਗੁਰੂ ਅਰਜਨ ਸਾਹਿਬ ਜੀ ਨੇ ਇਸ ਨੂੰ ਬਣਾਇਆ, ਤੁਹਾਡੇ ਪੜਦਾਦੇ ਸਤਿਗੁਰੂ ਰਾਮਦਾਸ ਪਾਤਸ਼ਾਹ ਨੇ ਇਹਦੀ ਸੇਵਾ ਕਰਵਾਈ ਹੈ ਪਾਤਸ਼ਾਹ, ਇਹ ਘਰ ਤੁਹਾਡਾ ਹੈ, ਤੁਸੀਂ ਇੱਥੋਂ ਦੇ ਮਾਲਕ ਹੋ, ਅਤੇ ਜਿੰਨੀ ਵੀ ਇੱਥੇ ਧਨ ਵਿਭੂਤੀ ਆਉਂਦੀ ਸਮੱਗਰੀ ਆਉਂਦੀ ਪਈ ਹੈ ਪਾਤਸ਼ਾਹ ਸਾਰੀ ਤੁਹਾਡੀ ਹੈ, ਤੁਸੀਂ ਆਪ ਇੱਥੋਂ ਦੇ ਮਾਲਕ ਹੋ। ਕਰਹਿ ਚੁਰਾਵਨ ਮਦ ਉਪਜਾਏ, ਅਤੇ ਇਹ ਜਿਹੜੇ ਲੋਕ ਨੇ ਕਹਿਣ ਲੱਗੇ ਵੀ ਕਰੇ ਕਰਦੇ ਪਏ ਨੇ ਚਰਾਉਣਾ, ਮਦ ਮਨ ਵਿੱਚ ਹੰਕਾਰ ਰੱਖ ਕੇ ਵੀ ਸਾਡਾ ਕੋਈ ਕੀ ਵਿਗਾੜੇਗਾ, ਗੁਰੂ ਤੇਗ ਬਹਾਦਰ ਪਾਤਸ਼ਾਹ ਸਾਡਾ ਕੀ ਵਿਗਾੜ ਸਕਦੇ, ਐਸੇ ਹੰਕਾਰ ਦੇ ਵਿੱਚ ਆ ਕੇ ਤੁਹਾਡੇ ਘਰ ਦੀ ਮਾਇਆ ਨੂੰ ਚਰਾਉਂਦੇ ਹਨ। ਅਬ ਤੁਮਕੋ ਦੇਖਤ ਦੁਰ ਰਹੇ, ਮਹਾਰਾਜ ਹੁਣ ਤੁਸੀਂ ਆਏ ਹੋ, ਤੁਹਾਡਾ ਆਉਣਾ ਪਤਾ ਤੇ ਲੱਗ ਗਿਆ ਸਾਰਿਆਂ ਨੂੰ, ਪਰ ਜਾਣ ਬੁੱਝ ਕੇ ਤੁਹਾਡਾ ਆਉਣਾ ਸੁਣ ਕੇ ਛੁਪ ਗਏ ਹਨ। ਸਨਮੁਖ ਆਏ ਸੋ ਬਾਕ ਨਾ ਕਹੇ, ਨਾ ਤੁਹਾਡੇ ਸਾਹਮਣੇ ਆਏ ਨੇ, ਨਾ ਇਹਨਾਂ ਨੇ ਕੋ ਆ ਕੇ ਬਚਨ ਬਲਾਸ ਬੇਨਤੀ ਕੀਤੀ ਹੈ। ਨਹੀਂ ਉਪਾਇਨ ਅੱਗੇ ਧਰੀ, ਸਤਿਗੁਰੂ ਪਾਤਸ਼ਾਹ ਜੀ ਇਹਨਾਂ ਨੇ ਭੇਟਾ ਵੀ ਕੋਈ ਨਹੀਂ ਅੱਗੇ ਲਿਆ ਕੇ ਰੱਖੀ ਹੈ, ਕੋਈ ਦਮੜਾ ਲਿਆ ਕੇ ਰੱਖਦੇ, ਨਮਸਕਾਰ ਕਰਦੇ, ਗੁਰੂ ਦੇ ਦਰਸ਼ਨ ਖਾਲੀ ਹੱਥੀਂ ਥੋੜ੍ਹੀ ਕਰਨੇ ਨੇ, ਆਉਣਾ ਚਾਹੀਦਾ ਸੀ ਇਹਨਾਂ ਨੂੰ ਮਿਲਣ ਵਾਸਤੇ। ਦੀਨ ਹੋਏ ਨਾ ਬੇਨਤੀ ਕਰੀ, ਅਤੇ ਨਾ ਹੀ ਇਹਨਾਂ ਨੇ ਨਿਮਰਤਾ ਵਿੱਚ ਕੋਈ ਬੇਨਤੀ ਕੀਤੀ ਹੈ। ਅਸ ਅਨੀਤ ਕਰ ਸਕੇ ਸਹਾਰ, ਮਹਾਰਾਜ ਇਹ ਬੜਾ ਮਾੜਾ ਕੰਮ ਹੋਇਆ ਜੇ, ਠੀਕ ਨਹੀਂ ਹੋਇਆ, ਤੁਸੀਂ ਕਿਵੇਂ ਸਹਾਰ ਲਿਆ ਹੈ, ਤੁਹਾਨੂੰ ਇਹ ਕੰਮ ਸਹਾਰਨਾ ਨਹੀਂ ਚਾਹੀਦਾ, ਇਹਨਾਂ ਨੂੰ ਹੁਣੇ ਡੰਡ ਦੇਣਾ ਚਾਹੀਦਾ, ਹੁਣੇ ਸਜ਼ਾ ਦੇਣੀ ਚਾਹੀਦੀ ਹੈ, ਤੁਸੀਂ ਇਹ ਗੱਲ ਕਿਵੇਂ ਸਹਾਰੀ ਹੈ। ਜਾਵਤ ਮਤ ਦੀਜਾ ਨਹਿ ਤਾਰ, ਇਸ ਕਰਕੇ ਮਹਾਰਾਜ ਜਦ ਤੱਕ ਤਾੜ ਕੇ ਇਹਨਾਂ ਨੂੰ ਮਤ ਨਹੀਂ ਨਾ ਦਿੰਦੇ, ਇਹਨਾਂ ਨੂੰ ਡੰਡ ਨਹੀਂ ਦਿੰਦੇ, ਸਜ਼ਾ ਨਹੀਂ ਦਿੰਦੇ, ਉਹਨਾਂ ਚਿਰ ਮਹਾਰਾਜ ਇਹਨਾਂ ਦੀ ਮਤ ਸਿੱਧੀ ਕੋਈ ਨਹੀਂ ਜੇ ਹੋਣੀ, ਇਹਨਾਂ ਵਾਸਤੇ ਤਾਂ ਕੁਝ ਨਾ ਕੁਝ ਕਰਨਾ ਪੈਣਾ, ਇਸ ਤਰ੍ਹਾਂ ਮੱਖਣ ਸ਼ਾਹ ਕਹਿ ਰਿਹਾ ਹੈ। ਸ਼ਮੀ ਪੁਰਖ ਮੈਂ ਤੁਮ ਪ੍ਰਧਾਨ, ਮਹਾਰਾਜ ਸੁਣਿਆ ਹੈ ਕਿ ਸਤਿਪੁਰਖ ਜਿਹੜੇ ਹੁੰਦੇ ਨੇ ਸ਼ਿਮਾ ਕਰ ਦਿੰਦੇ, ਮਾਫ਼ ਕਰ ਦਿੰਦੇ, ਪਰ ਮਹਾਰਾਜ ਜੀ ਉਹਨਾਂ ਮਾਫ਼ੀ ਦੇਣ ਵਾਲਿਆਂ ਵਿੱਚੋਂ ਤੁਸੀਂ ਸਭ ਤੋਂ ਵੱਡੇ ਪ੍ਰਧਾਨ ਹੋ, ਤੁਸੀਂ ਮੁੱਖ ਹੋ, ਤੁਹਾਡੇ ਵਰਗਾ ਕੋਈ ਮਾਫ਼ ਕਰਨ ਵਾਲਾ ਹੋ ਨਹੀਂ ਸਕਦਾ ਹੈ। ਕਰੋ ਸ਼ਿਮਾ ਸਭ ਦੰਡ ਸਥਾਨ, ਮਹਾਰਾਜ ਜੀ ਉਹ ਜਿੱਥੇ ਦੰਡ ਦੇਣ ਦੀ ਜਗ੍ਹਾ ਹੁੰਦੀ ਹੈ ਤੁਸੀਂ ਉੱਥੇ ਵੀ ਮਾਫ਼ ਕਰ ਦਿੰਦੇ ਹੋ। ਵੇਖੋ ਜਗ੍ਹਾ ਸੀਗੀ, ਮੱਖਣ ਸ਼ਾਹ ਕਹਿ ਰਿਹਾ ਵੀ ਧੀਰ ਮੱਧ ਨੂੰ ਸਜ਼ਾ ਦੇਣੀ ਬਣਦੀ, ਤੁਹਾਡੇ 'ਤੇ ਗੋਲੀ ਚਲਾਈ ਹੈ, ਤੁਹਾਡੇ ਘਰ ਦਾ ਸਮਾਨ ਚੁੱਕ ਕੇ ਲੈ ਗਿਆ, ਤੁਸੀਂ ਉਹਨੂੰ ਵੀ ਮਾਫ਼ ਕਰ ਦਿੱਤਾ, ਹੁਣ ਇਹ ਮਸੰਦਾ ਨੇ ਵੀ ਇਹੋ ਕੁਝ ਹੀ ਕੀਤਾ ਹੈ, ਤੁਹਾਡਾ ਆਉਣਾ ਸੁਣ ਕੇ ਦਰਵਾਜ਼ੇ ਬੰਦ ਕਰ ਲਏ, ਅਤੇ ਪਾਤਸ਼ਾਹ ਉਹਨੂੰ ਵੀ ਮਾਫ਼ ਕੀਤਾ ਅਤੇ ਇਹਨੂੰ ਵੀ ਤੁਸੀਂ ਕੋਈ ਸਜ਼ਾ ਨਹੀਂ ਦਿੱਤੀ ਹੈ। ਸ੍ਰੀ ਗੁਰ ਕਹਿਓ ਸਮੋ ਜਬ ਆਵੇ, ਮਹਾਰਾਜ ਕਹਿਣ ਲੱਗੇ ਮੱਖਣ ਸ਼ਾਹ ਆਉਣ ਵਾਲਾ ਸਮਾਂ ਅਸੀਂ ਵੇਖਦੇ ਪਏ ਹਾਂ, ਆਉਣ ਵਾਲੇ ਸਮੇਂ ਵਿੱਚ ਬੜਾ ਕੁਝ ਛੁਪਿਆ ਹੋਇਆ। ਮੱਖਣ ਸ਼ਾਹ ਨੇ ਹੱਥ ਜੋੜੇ ਕਹਿਣ ਲੱਗਾ ਮਹਾਰਾਜ ਕੀ ਛੁਪਿਆ, ਕਿਰਪਾ ਕਰਕੇ ਦੱਸੋ, ਅਤੇ ਪਾਤਸ਼ਾਹ ਕਹਿਣ ਲੱਗੇ ਮੱਖਣ ਸ਼ਾਹ ਜਦੋਂ ਸਮਾਂ ਆਵੇਗਾ ਨਾ ਤੇ ਫਿਰ ਉਸ ਵੇਲੇ ਦੁਸ਼ਟ ਮੰਦ ਤਾੜਨ ਕੋ ਪਾਵੇ, ਉਦੋਂ ਇਹਨਾਂ ਦੁਸ਼ਟਾਂ ਨੂੰ ਮੰਦੀ ਮਤ ਵਾਲਿਆਂ ਨੂੰ ਤਾੜਾਂਗੇ, ਉਦੋਂ ਇਹਨਾਂ ਨੂੰ ਸਜ਼ਾ ਦੇਵਾਂਗੇ। ਕਹਿਣ ਤੋਂ ਭਾਵ ਇਹ ਹੈ ਜਦੋਂ ਅਸੀਂ ਦਸਵੇਂ ਰੂਪ ਦੇ ਵਿੱਚ ਆਵਾਂਗੇ, ਗੁਰੂ ਗੋਬਿੰਦ ਸਿੰਘ ਦੇ ਰੂਪ ਦੇ ਵਿੱਚ ਗੁਰਤਾ ਗੱਦੀ 'ਤੇ ਬਰਾਜਾਂਗੇ, ਉਦੋਂ ਇਹਨਾਂ ਨੂੰ ਡੰਡ ਦੇਣ ਦਾ ਸਮਾਂ ਆਉਣਾ, ਹਾਲੇ ਸਮਾਂ ਨਹੀਂ ਹੈ, ਹਾਲੇ ਪਾਪ ਦਾ ਘੜਾ ਭਰਦਾ ਪਿਆ ਸੀ, ਸੋਚਦੇ ਹਾਂ ਭਾਰੀ ਲਵੇ ਅਤੇ ਇਕੱਠਾ ਹੀ ਫਿਰ ਇਸ ਨੂੰ ਨਸ਼ਟ ਕਰਾਂਗੇ, ਜਦੋਂ ਅਸੀਂ ਅੱਗੇ ਸਮਾਂ ਲਿਆਵਾਂਗੇ ਉਹਦੇ ਇਹਨਾਂ ਦੁਸ਼ਟਾਂ ਨੂੰ ਸਜ਼ਾ ਦੇਣੀ, ਪਰ ਹਾਲੇ ਸਮਾਂ ਨਹੀਂ ਹੈ। ਸਭ ਮਸੰਦ ਤੇ ਲੈ ਲੇਖਾ, ਇਹਨਾਂ ਮਸੰਦਾਂ ਕੋਲੋਂ ਲੇਖਾ ਲੈਣਾ, ਮਹਾਰਾਜ ਕਹਿੰਦੇ ਛੱਡਾਂਗੇ ਨਹੀਂ, ਹੁਣ ਤਾਂ ਅਸੀਂ ਮਾਫ਼ ਕਰਤਾ, ਸਾਡਾ ਬਿਰਧ ਹੈ, ਸਾਡਾ ਸਰੂਪ ਹੀ ਇਹ ਹੈ ਵੀ ਚਲੋ ਕੋਈ ਗੱਲ ਨਹੀਂ, ਪਰ ਜਦੋਂ ਸਾਡਾ ਵੀਰ ਰਸੀ ਸਰੂਪ ਹੋਵੇਗਾ ਨਾ ਦਸਵੇਂ ਪਾਤਸ਼ਾਹ ਵਾਲਾ, ਫਿਰ ਇਹਨਾਂ ਕੋਲੋਂ ਲੇਖਾ ਲਵਾਂਗੇ, ਇਹਨਾਂ ਕੋਲੋਂ ਹਿਸਾਬ ਲਵਾਂਗੇ। ਲੀਣਾ ਨਿੱਜ ਦਰਗਾਹ ਵਿਸ਼ੇਖਾ, ਅਤੇ ਪਾਤਸ਼ਾਹ ਕਹਿਣ ਲੱਗੇ ਜਿਹੜੇ ਉਸ ਤੋਂ ਪਹਿਲਾਂ ਸਰੀਰ ਛੱਡ ਜਾਣਗੇ, ਦਸਵੇਂ ਪਾਤਸ਼ਾਹ ਦੇ ਗੁਰਤਾ ਗੱਦੀ ਬੈਠਣ ਤੋਂ ਪਹਿਲਾਂ ਜਿਹੜੇ ਸਰੀਰ ਛੱਡ ਜਾਣਗੇ ਉਹਨਾਂ ਦੇ ਕੋਲੋਂ ਇਹ ਜਿਹੜਾ ਹਿਸਾਬ ਹੈ ਨਾ ਅਸੀਂ ਉਸ ਦਰਗਾਹ ਦੇ ਵਿੱਚ ਲਵਾਂਗੇ, ਉੱਥੇ ਪੀੜਿਆ ਜਾਵੇਗਾ ਜਮਾਂ ਦੇ ਕੋਲੋਂ, ਕਸ਼ਟ ਇਹਨਾਂ ਨੂੰ ਦਿੱਤੇ ਜਾਣਗੇ ਜਿਨ੍ਹਾਂ ਨੇ ਕਰਮ ਕੀਤਾ ਹੈ। ਸ੍ਰੀ ਗੁਰੂ ਅਰਜਨ ਜੀ ਇੱਕ ਕਾਲ, ਕਹਿਣ ਲੱਗੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਇੱਕ ਸਮੇਂ ਇਨਕੋ ਪਿੱਖ ਕਰ ਖੋਟ ਵਿਸਾਲ, ਇਹਨਾਂ ਦੀ ਵੱਡੀ ਖੋਟ ਵੇਖ ਕੇ, ਪਿਛਲੀ ਸਾਖੀ ਹੈ, ਕਹਿਣ ਲੱਗੇ ਇੱਕ ਵਾਰੀ ਕੀ ਹੋਇਆ ਵੀ ਗੁਰੂ ਅਰਜਨ ਸਾਹਿਬ ਜੀ ਨੂੰ ਇਹਨਾਂ ਦੀ ਖੋਟ ਦਾ ਪਤਾ ਲੱਗ ਗਿਆ ਵੀ ਇਹ ਮਸੰਦ ਇਸ ਤਰ੍ਹਾਂ ਕਰਦੇ, ਉਹ ਕਰਮ ਕਰਦੇ ਹਨ। ਦੀਨੋ ਸ਼ਰਾਪ ਰਹਿ ਜਰ ਨਾਹੀ, ਉਸ ਵੇਲੇ ਮਹਾਰਾਜ ਜੀਆਂ ਨੇ ਬਚਨ ਕੀਤਾ ਸੀ ਇਹ ਜਿਹੜੇ ਮਸੰਦ ਨੇ ਗੁਰੂ ਘਰ ਦੇ ਨਾਲ ਧੋਖਾ ਕਰਦੇ ਨੇ, ਸੰਗਤ ਦੇ ਨਾਲ ਧੋਖਾ ਕਰਦੇ ਨੇ, ਇਹਨਾਂ ਦੀਆਂ ਜੜ੍ਹਾਂ ਨਹੀਂ ਰਹਿਣਗੀਆਂ, ਜੜ੍ਹਾਂ ਨਿਕਲ ਜਾਣਗੀਆਂ, ਇਹ ਬਚਨ ਗੁਰੂ ਅਰਜਨ ਸਾਹਿਬ ਦੇ ਮੁੱਖ ਦੇ ਹਨ। ਕਿਸੇ ਸਮੇਂ ਮੈਂ ਹੋਇਆ ਬਿਨ ਸਾਹੀ, ਅਤੇ ਕੋਈ ਸਮਾਂ ਆਵੇਗਾ ਜਦੋਂ ਮਸੰਦਾਂ ਦੀਆਂ ਜੜ੍ਹਾਂ ਨਹੀਂ ਰਹਿਣਗੀਆਂ, ਮੁੱਕ ਜਾਣਗੀਆਂ। ਪੰਜਵੇਂ ਪਾਤਸ਼ਾਹ ਦਾ ਵੀ ਇਸ਼ਾਰਾ ਦਸਵੇਂ ਪਾਤਸ਼ਾਹ ਵੱਲ ਹੈ, ਅਤੇ ਨਵੇਂ ਪਾਤਸ਼ਾਹ ਦਾ ਵੀ ਇਸ਼ਾਰਾ ਦਸਵੇਂ ਪਾਤਸ਼ਾਹ ਦੇ ਵੱਲ ਹੈ,
ਜਦੋਂ ਇਹਨਾਂ ਮਸੰਦਾਂ ਨੇ ਪਾਪ ਹੀ ਇੰਨੇ ਕੀਤੇ, ਕੁਕਰਮ ਹੀ ਇੰਨੇ ਕੀਤੇ, ਸੰਗਤਾਂ ਨੂੰ ਤੰਗ ਹੀ ਇੰਨਾ ਕੀਤਾ, ਫਿਰ ਸੰਗਤ ਦੀ ਇਹ ਬੇਨਤੀ ਜਿਹੜੀ ਸੀ ਨਾ ਨਾਟਕ ਖੇਡਣ ਵਾਲਿਆਂ ਨੇ, ਜਿਹੜੇ ਲੋਕ ਨਾਟਕ ਕਰਦੇ ਨੇ, ਉਹਨਾਂ ਨੇ ਦਸਵੇਂ ਪਾਤਸ਼ਾਹ ਦੇ ਅੱਗੇ ਫਿਰ ਨਾਟਕ ਖੇਡ ਕੇ ਵਿਖਾਇਆ ਸੀ। ਕੁਝ ਮਸੰਦ ਬਣ ਗਿਆ, ਕੁਝ ਸੰਗਤ ਬਣ ਗਈ, ਅਤੇ ਜਿਵੇਂ ਜਿਵੇਂ ਮਸੰਦ ਘਰਾਂ 'ਚ ਕਰਦੇ ਉਵੇਂ ਉਵੇਂ ਮਹਾਰਾਜ ਦੇ ਸਾਹਮਣੇ ਨਾਟਕ ਖੇਡਿਆ। ਮਹਾਰਾਜ ਘਰਾਂ ਵਿੱਚ ਜਾ ਕੇ ਦਾਰੂ ਮੰਗਦੇ, ਸ਼ਰਾਬ ਮੰਗਦੇ, ਮਾਸ ਮੰਗਦੇ, ਮਾੜੀਆਂ ਅਤੇ ਗੰਦੀਆਂ ਗਾਲਾਂ ਕੱਢਦੇ ਅਤੇ ਕੁਕਰਮ ਕਰਦੇ ਤੁਹਾਡੇ ਬਣਾਏ ਹੋਏ ਮਸੰਦ। ਅਤੇ ਜਦੋਂ ਨਾਟਕ ਖੇਡ ਕੇ ਵਿਖਾਇਆ ਤਾਂ ਮਹਾਰਾਜ ਕਹਿਣ ਲੱਗੇ, ਜੇ ਇਹ ਸੱਚੀ ਗੱਲ ਹੈ ਦੰਡ ਦੇਵਾਂਗੇ। ਅਤੇ ਉੱਧਰੋਂ ਬੀਬੀ ਪੰਜਾਬ ਕੌਰ ਨੇ ਬੇਨਤੀ ਕੀਤੀ, ਮਹਾਰਾਜ ਮੇਰੇ ਪਤੀ ਰਾਮ ਰਾਏ ਨੂੰ ਇਹਨਾਂ ਨੇ ਜਿਉਂਦੇ ਨੂੰ ਸਾੜ ਦਿੱਤਾ ਹੈ ਇਹਨਾਂ ਮਸੰਦਾਂ ਨੇ। ਅਤੇ ਸਤਿਗੁਰੂ ਪਾਤਸ਼ਾਹ ਫਿਰ ਬੀਰ ਰਸ ਵਿੱਚ ਆਏ ਅਨੰਦਪੁਰ ਸਾਹਿਬ ਦੀ ਧਰਤੀ 'ਤੇ, ਉਹ ਖੂਹ ਹਾਲੇ ਵੀ ਹੈ ਸੰਗਤਾਂ ਦੇ ਦਰਸ਼ਨ ਵਾਸਤੇ, ਉਸ ਨੂੰ ਮਸੰਦਾਂ ਦਾ ਖੂਹ ਕਿਹਾ ਜਾਂਦਾ ਹੈ। ਸਤਿਗੁਰਾਂ ਨੇ ਫਿਰ ਇਹਨਾਂ ਮਸੰਦਾਂ ਨੂੰ ਇਸ ਤਰ੍ਹਾਂ ਸਾੜ ਸਾੜ ਕੇ ਸਜਾਵਾਂ ਦਿੱਤੀਆਂ ਸਨ। ਇਹ ਸਾਖੀ ਆਪਾਂ ਅੱਗੇ ਵਿਸਤਾਰ ਦੇ ਨਾਲ ਸਰਵਣ ਕਰਾਂਗੇ, ਇੱਥੇ ਟੂਕ ਮਾਤਰ ਕੇਵਲ ਇਸ਼ਾਰਾ ਸਮਝਣ ਵਾਸਤੇ। ਮਹਾਰਾਜ ਪੰਜਵੇਂ ਪਾਤਸ਼ਾਹ ਕਹਿਣ ਲੱਗੇ ਸਮਾਂ ਆਵੇਗਾ, ਇਹਨਾਂ ਮਸੰਦਾਂ ਨੇ ਉਸ ਵੇਲੇ ਨਾਸ਼ ਹੋਣਾ ਹੈ। ਸਮੇਂ ਆਏ ਜਬ ਪ੍ਰਾਪਤ ਹੋਏ, ਜਦੋਂ ਸਮਾਂ ਪ੍ਰਾਪਤ ਹੋਵੇਗਾ, ਇਨਕੋ ਮੂਲ ਬਿਨਾਸੈ ਸੋਏ, ਇਹਨਾਂ ਦਾ ਮੂਲ ਨਹੀਂ ਰਹਿਣਾ, ਮੁੱਢ ਨਹੀਂ ਰਹਿਣਾ, ਸਭ ਕੁਝ ਖਤਮ ਹੋ ਜਾਣਾ ਹੈ। ਧਰੇ ਲੋਭ ਇਹ ਮਰੇ ਅਗਾਰੀ, ਮਹਾਰਾਜ ਕਹਿਣ ਲੱਗੇ ਮੱਖਣ ਸ਼ਾਹ ਇਹਨਾਂ ਨੂੰ ਕੀ ਮਾਰਨਾ, ਤੂੰ ਆਖਦਾ ਨਾ ਮੈਨੂੰ ਆਗਿਆ ਦਿਓ ਮਹਾਰਾਜ ਮੈਂ ਕੁੱਟਾਂ ਮਾਰਾਂ। ਪਾਤਸ਼ਾਹ ਕਹਿੰਦੇ ਕੀ ਮਾਰਨਾ, ਇਹ ਤਾਂ ਲੋਭ ਦੇ ਪਹਿਲਾਂ ਹੀ ਮਰੇ ਹੋਏ ਨੇ, ਲੋਭ ਦੇ ਥੱਲੇ ਪਹਿਲਾਂ ਹੀ ਆਏ ਹੋਏ ਨੇ, ਇਹਨਾਂ ਨੂੰ ਤੇ ਲੋਭ ਨੇ ਮਾਰ ਸੁੱਟਿਆ ਹੈ। ਦਇਓ ਸ਼ਰਾਪ ਇਨ ਜਰੇ ਉਖੜ, ਇਹਨਾਂ ਨੂੰ ਸ਼ਰਾਪ ਦਿੱਤਾ, ਇਹਨਾਂ ਦੀਆਂ ਜੜਾਂ ਉਖੜ ਜਾਣੀਆਂ, ਪੱਟੀਆਂ ਜਾਣੀਆਂ ਹਨ। ਮਰੇ ਹੋਏ ਇਹ ਕਿਆ ਹਮ ਮਾਰ, ਪਾਤਸ਼ਾਹ ਕਹਿਣ ਲੱਗੇ ਪਹਿਲਾਂ ਹੀ ਮਰੇ ਹੋਏ, ਮਰੇ ਨੂੰ ਕੀ ਮਾਰਨਾ, ਮਰੇ ਨੂੰ ਮਾਰ ਕੇ ਤੇ ਐਵੇਂ ਆਪਣੇ ਹੱਥਾਂ ਨੂੰ ਹੀ ਦੁੱਖ ਦੇਣਾ ਹੈ, ਇਹ ਤੇ ਪਹਿਲਾਂ ਲੋਭ ਦੇ ਮਰੇ ਹੋਏ, ਤੇ ਮੱਖਣ ਸ਼ਾਹ ਇਹਨਾਂ ਨੂੰ ਕੀ ਮਾਰਨਾ ਹੈ। ਸ਼ਰਧਾਹੀਨ ਸਿਦਕ ਉਰਹਰ, ਇਹਨਾਂ ਦੇ ਹਿਰਦੇ ਵਿੱਚ ਸ਼ਰਧਾ ਨਹੀਂ, ਇਹਨਾਂ ਦੇ ਹਿਰਦੇ ਵਿੱਚ ਸਿਦਕ ਨਹੀਂ ਹੈ। ਹਮਨੇ ਬੁਰਾ ਕਿਸੂ ਕੋ ਕਰਹੀ, ਸਤਿਗੁਰੂ ਪਾਤਸ਼ਾਹ ਕਹਿੰਦੇ ਅਸੀਂ ਕਿਸੇ ਦਾ ਮਾੜਾ ਨਹੀਂ ਕਰਨਾ, ਨਾ ਅਸੀਂ ਧੀਰਮਲ ਦਾ ਮਾੜਾ ਕੀਤਾ, ਉਹਨੂੰ ਵੀ ਮਾਫ਼ ਕੀਤਾ, ਨਾ ਅਸੀਂ ਇਹਨਾਂ ਮਸੰਦਾਂ ਦਾ ਮਾੜਾ ਕਰਨਾ, ਇਹਨਾਂ ਨੂੰ ਵੀ ਅਸੀਂ ਕੁਝ ਨਹੀਂ ਕਹਿਣਾ ਹੈ। ਜਸ ਕੋ ਕਰਮ ਤਸ ਫਲ ਕੋ ਭਰ, ਇਸ ਤਰ੍ਹਾਂ ਦਾ ਇਹ ਕਰਮ ਕਰਨਗੇ ਉਹੋ ਜਿਹਾ ਫਲ ਇਹਨਾਂ ਨੂੰ ਮਿਲੇਗਾ। ਜਦੋਂ ਮਨੁੱਖ ਇਹ ਗੱਲ ਕਹਿ ਦਿੰਦਾ ਨਾ ਵੀ ਚੱਲ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਨਹੀਂ ਸਜ਼ਾ ਦੇ ਸਕਦਾ, ਮੈਂ ਤਾਂ ਤੈਨੂੰ ਕਿਸੇ ਬੰਨੇ ਨਹੀਂ ਲਾ ਸਕਦਾ, ਕੋਈ ਨਹੀਂ ਪਰਮੇਸ਼ਰ ਵੇਖਦਾ, ਉਹ ਤੇਰੇ ਨਾਲ ਆਪੇ ਨਿਬੜ ਲਵੇਗਾ। ਜਿਹੜਾ ਮਨੁੱਖ ਇਸ ਤਰ੍ਹਾਂ ਕਹਿ ਦਿੰਦਾ ਨਾ ਤਾਂ ਗੁਰੂ ਅੱਗੇ ਤਰਲਾ ਕਰਦਾ, ਮਹਾਰਾਜ ਤੁਸੀਂ ਆਪੇ ਹੀ ਨਿਬੜਿਓ, ਅਤੇ ਫਿਰ ਜਦੋਂ ਗੁਰੂ ਦਾ ਫੈਸਲਾ ਆਉਂਦਾ, ਗੁਰੂ ਦਾ ਹੁਕਮ ਆਉਂਦਾ, ਫਿਰ ਬੜਾ ਹੀ ਡਾਢਾ ਆਉਂਦਾ ਜਿਹੜਾ ਸਹਾਰਿਆ ਨਹੀਂ ਜਾਂਦਾ। ਅਤੇ ਸਤਿਗੁਰੂ ਵੀ ਇਹੋ ਹੀ ਬਚਨ ਕਰ ਰਿਹਾ, ਕਹਿਣ ਲੱਗੇ ਜਿਹੋ ਜਿਹਾ ਕਰਮ ਕਰਦੇ ਪਏ ਮੱਖਣ ਸ਼ਾਹ, ਉਹੋ ਜਿਹੇ ਫਲ ਇਹਨਾਂ ਨੂੰ ਮਿਲ ਜਾਣੇ ਹਨ। ਤੂੰ ਅਬ ਕਰ ਇਸ਼ਨਾਨ ਸਰਮਾ, ਅਤੇ ਮੱਖਣ ਸ਼ਾਹ ਤੂੰ ਕੀ ਲੈਣ ਵਾਸਤੇ ਆਇਆ ਸੀ, ਤੂੰ ਸਾਨੂੰ ਬਾਬੇ ਬਕਾਲੇ ਕੀ ਆਖਿਆ ਸੀ। ਕਹਿਣ ਲੱਗਾ ਮਹਾਰਾਜ ਤਾਂ ਮੈਂ ਆਇਆ ਸੀ ਇਸ਼ਨਾਨ ਕਰਨ ਵਾਸਤੇ। ਅਤੇ ਪਾਤਸ਼ਾਹ ਕਹਿੰਦੇ ਸਰੋਵਰ ਨੂੰ ਤਾਂ ਨਹੀਂ ਨਾ ਜੰਦਰਾ ਲਾ ਕੇ ਗਿਆ, ਸਰੋਵਰ ਤਾਂ ਖੁੱਲ੍ਹਾ ਹੀ ਹੈ ਨਾ, ਉਸ ਸਰੋਵਰ ਵਿੱਚ ਇਸ਼ਨਾਨ ਕਰ, ਤੇਰੇ ਮਨ ਦੀ ਇੱਛਾ ਪੂਰੀ ਹੋ ਗਈ ਹੈ, ਤੂੰ ਇੱਥੇ ਇਸ਼ਨਾਨ ਕਰਨਾ ਕਰ। ਜਿਸ ਤੇ ਅਖਿਲ ਪਾਪ ਬਿਨਸਾ, ਤੇਰੇ ਸਾਰੇ ਪਾਪ ਜਿਹੜੇ ਨੇ ਉਹ ਨਾਸ਼ ਹੋ ਜਾਣਗੇ, ਕਿਉਂਕਿ ਸਰੋਵਰ ਹੀ ਇਹੋ ਜਿਹਾ ਹੈ। ਸੋ ਜਿਹੜਾ ਇਸ਼ਨਾਨ ਕਰਦਾ, ਹਰ ਹਾਂ ਕਸਮਲ ਜਾਹੇ ਨਹਾਇਆ, ਰਾਮਦਾਸ ਸਰ ਜਿਹੜੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਨਗੇ, ਉਹਨਾਂ ਦੇ ਤਮਾਮ ਪਾਪ ਨਾਸ਼ ਹੋ ਜਾਂਦੇ ਹਨ। ਮਨੋਕਾਮਨਾ ਪੂਰਨ ਕਰਨ, ਅਤੇ ਇਸ ਤਰ੍ਹਾਂ ਮਨ ਦੀਆਂ ਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਮਨ ਕੀ ਤਨ ਕੀ ਮਲ ਕੋ ਹਰਨ, ਅਤੇ ਇਸ ਤਰ੍ਹਾਂ ਮਨ ਦੀ ਮੈਲ ਔਰ ਤਨ ਦੀ ਮੈਲ, ਦੋਨੇ ਮੈਲਾਂ ਇੱਥੇ ਉਤਰ ਜਾਂਦੀਆਂ ਹਨ। ਕਰੋ ਤਿਹਾਵਲ ਹੋਏ ਅਰਦਾਸ, ਅਤੇ ਕੜਾ ਪ੍ਰਸ਼ਾਦੀ ਦੇ ਕਰਵਾ ਕੇ ਅਤੇ ਅਰਦਾਸ ਕਰਾ। ਗੁਰੂ ਕਾਲ ਤੋਂ ਮਰਿਆਦਾ ਹੈ ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰ ਧਰਤੀ ਦੀ, ਜਦੋਂ ਵੀ ਕੋਈ ਸਿੱਖ ਜਾਂਦਾ ਪ੍ਰਸ਼ਾਦ ਕਰਵਾ ਕੇ ਉੱਥੇ ਅਰਦਾਸ ਹੁੰਦੀ ਹੈ। ਸਤਿਗੁਰ ਪੂਰਤ ਉਰ ਕੀ ਆਸ, ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ, ਗੁਰੂ ਰਾਮਦਾਸ ਮਹਾਰਾਜ ਜੀ ਤੇਰੇ ਮਨ ਦੀਆਂ ਆਸਾਂ ਪੂਰੀਆਂ ਕਰਨਗੇ। ਅਸ ਕਹਿ ਮੱਖਣ ਕੋ ਤਬ ਸ਼ੋਰਾ, ਇਸ ਤਰ੍ਹਾਂ ਕਹਿ ਕੇ ਮੱਖਣ ਸ਼ਾਹ ਨੂੰ ਆਖਿਆ, ਮੱਖਣ ਸ਼ਾਹ ਰਹਿਣ ਦੇ, ਮਸੰਦਾਂ ਵੱਲ ਨਾ ਵੇਖ, ਕੀ ਕਰਦੇ ਨੇ, ਕਰ ਲੈਂਦੇ ਜੋ ਕਰਦੇ। ਦਰਬਾਰ ਦੇ ਦਰਵਾਜ਼ੇ ਬੰਦ ਕੀਤੇ ਸਰੋਵਰ ਦੇ ਨਹੀਂ, ਤੂੰ ਜਾ ਇਸ਼ਨਾਨ ਕਰਕੇ ਆਪਣੀ ਭਾਵਨਾ ਨਾਲ ਮੱਥਾ ਟੇਕਣਾ ਕਰ। ਹਟੇ ਆਪ ਗੁਰ ਉੱਤਰ ਓਰਾ, ਤੇ ਸਤਿਗੁਰੂ ਆਪ ਪਿੱਛੇ ਨੂੰ ਹਟ ਪਏ, ਉੱਤਰ ਦਿਸ਼ਾ ਦੇ ਵੱਲ ਨੂੰ ਮਹਾਰਾਜ ਹਟ ਪਏ ਹਨ। ਹਰਖ ਸ਼ੋਕ ਮਹਿ ਬਿਰਤੀ ਸਮਾਨ, ਜਿਨ੍ਹਾਂ ਮਹਾਰਾਜ ਜੀਆਂ ਦੀ ਬਿਰਤੀ ਖੁਸ਼ੀ ਅਤੇ ਗਮੀ ਦੇ ਵਿੱਚ ਬਰਾਬਰ ਰਹਿੰਦੀ ਹੈ। ਮਸੰਦ ਨਹੀਂ ਲੈਣ ਆਏ ਤਾਂ ਵੀ ਕੋਈ ਗੱਲ ਨਹੀਂ, ਲੈਣ ਆ ਜਾਂਦੇ ਤਾਂ ਵੀ ਕੋਈ ਫਰਕ ਨਹੀਂ,
इस तरह बराबर रहिंदे हन। सब पर कृपा दृष्ट कोठान, सतगुरु पातशाह महाराज जी सारियां उपर कृपा कर दे, बख्शिश कर दे ने। अज आपां अमृतसर दे दर्शन करन जांदे आ। श्री अकाल तख्त साहब दे कोल भूरा साहब बनिया होया, गुरु तेग बहादुर महाराज साहब जियां दा ये उही स्थान है जदों मसंदा ने जंदरे मार के हरिमंदर साहब नूं बंद कर लिया सी, दर्शनी ड्योढ़ी दे जंदरे ला के परिक्रमा बंद कर लिया, पुल वाला राह बंद कर लिया, ते महाराज ने अकाल तख्त साहब दे नाल उस जगह दे उपर बैठ के संगत नाल बचन बिलास कीते सन। संगत ने महाराज की याद में उत्थे गुरु घर बनाया जिहदी हुण पिछे जिहा फिर दुबारा सेवा हो के हटी है। सो उसनूं भूरा नौवें पातशाह आख्या जांदा। अज भी अकाल तख्त साहब दे नाल छोटा जिहा बूंगा महाराज की याद में सुशोभित है। दोहरा भई मसंदन को खबर बसे ना गुर कृपाल, मसंदा नूं खबर पहुंच गई भी महाराज इत्थे वसे रहे नहीं हन। खरे होए हट कह गए हमरी होएर कुचाल, ते साडी कुचाली वेख के, साडी माड़ी चाल वेख के, साडा माड़ा कर्म वेख के महाराज हरिमंदर साहब दे कोल नहीं खलोते, पिछे हटके चले गए हन। चौपाई हरखत होए निक्स पुने आए, बड़े खुश होए, कहन लगे चलो आ भी चंगा ही होया, ना सानू माड़ा बोलना पिया, ना सानू लड़ना पिया, असी जंदरे मारे लुक गए, महाराज पिछे मुड़ गए, ते बड़ा ही चंगा होया। बड़े खुश हो के हुण आपो अपने घरां विचों बाहर निकल लगे हन। नेहे उपायन जो सिख लिया, ते जिहड़ियां भेटावां संगत लै के आई सी विसाखी का मेला जान के, वह सारिया भेटा फट फट के अपनी जेबा में पाते हैं। दर्व कनो दुकूल बहुमुले, बहुत ज्यादा माया विसाखी ते आई है, बड़े बड़े सोहने रेशम दे पसमीने दे बड़े बड़े सोहने वस्त्र आए, वह भी इन्होंने ढेरों के ढेर अपने को रख लए हैं। वस्तु अपर देह सिख सोले, कह लगे होर भी संगता कोई भांडा लैके आ, कोई गहना लैके आ, कोई अपने देश विचों कुछ अजायब वस्तु लियाया, कोई कुछ लैके आया, सारियां आपो अपने कोल इन्होंने रख लिया हन। सिखियन को मेला बड़ होवा, कहिंदे इस तरह महाराज जी जदों कृपा करन वास्ते गए सन, विसाखी का बड़ा वड्डा मेला फबिया है, मज है हर मंदर बर जो, संगतां विचारियां जांदियां इशनान करदियां हरिमंदर साहब नूं तकदियां हन, पंचा अमृत करवाए लियावै, संगतां कड़ा प्रसाद भी कराउंदियां, मत्था भी टेकदियां हन, हरवंदन अरदास अलावै, सतगुरां दे अगे वंदना हुंदी, नमस्कार हुंदी ते अरदासां हुंदियां हन। मक्खण सिख कीनस इशनान, इधरों मक्खण शाह नूं महाराज ने आख्या सी ना भी तूं जा के इशनान कर, तूं की लैणा दरवाजा जे बंद तो जे करी बैठे तो कर लैन दे। आप महाराज थोड़ा जा पिछे हट गए, तो कहन लगे उस वेले मक्खन शाह ने फिर इशनान किया है, अधिक भावना और मैं ठान, बड़ी भावना बड़ी श्रद्धा है गुरु रामदास पातशाह उस पवित्र स्थान के उपर, पहरी पौशिश पुनः नवीन, फिर नवी पोशाक अज मक्खन शाह ने अपने गल में नवी वर्दी जी पाई है, पंचामृत कर संगे लीन, कहन लगे कड़ा प्रसाद भी करवाया, तो उस वेले करवाण तो मगरों श्री हरिमंदर को तब गए, कड़ा प्रसाद लैके तो फिर श्री हरिमंदर साहब न चला गया। मसंदा नूं पता लग गया भी महाराज पिछे हट गए ने, हुण नहीं आउणगे, मसंदा ने झट ही आ के दरवाजे खोल लै भी हुण संगत दे आउण दा टाइम हो गया, संगत आवेगी ते साडे कोल पदार्थ आउणगे। उस वेले दरबार साहब दे श्री हरिमंदर साहब दे दरवाजे खुलवाए हन, हाथ जोड़ नमरी वो भरयो भयो लगे, इस तरह मक्खन शाह ने हाथ जोड़ के नमस्कार कीती है, नमस्कार कर बारंबार, ते वार वार सतगुरां दे पवित्र स्थान ते कहन लगे भी नमस्कारां करदा है, उन अरदास कराए उदार, ते फिर अरदास भी कराई है, जिहड़ा अरदासिया सिख सी उस वेले श्री हरिमंदर साहिब दे अंदर उहदे कोलों अरदास करवा के उस वेले पंचामृत को तब बंडवाए, कड़ा प्रसाद नूं भोग लग्या ते फिर संगत विच उस नूं वरताया गया है, इकट्ठे भेज मसंद समुदाय, इन्ने चिर नूं सारे मसंद जिहड़े सन इक जगह दे उपर इकट्ठे हो गए हन, तिन सब को पिख मक्खण कहियो, मक्खण शाह ने उस वेले वेख के ना सारे मसंदां दे वालों वड्डे वड्डे मोटे मोटे आ गए भी, असीं बड़े प्रबंधक हाँ, बड़े जुम्मेवार हाँ, साढ़े करके सारी सेवा चलती पई, गुरु पातशाह तो हुण चले गए, हुण साडा कौन कुछ विगाड़ सकदा, सारे मसंद कट्ठे हो गए, मक्खण शाह दी निगाह पै गया भी सारे कट्ठे पता नहीं किधरों निकला है इन्नी छेती, थोड़ा समा पहला तो बड़ी चुप चाण है, कोई आउंदा नहीं सी इत्थे, कोई आवाजा नहीं सी, हुण दरवाजे भी खुल गए, संगतां भी आ गईयां, मसंद भी निकल के कट्ठे हो गए, सारे मसंदां दे वल वेख के मक्खण शाह उस वेले कहन लगा है, तो मैं अधिक खोट मैं लहयो, कहन लगा ओ मसंदो मैं तुहाडे विच बड़ी खोट वेखी है, तुहाडे विच बड़ा मैं माड़ा पुणा अज वेखिया,
ਅੱਜ ਮੈਨੂੰ ਪਤਾ ਲੱਗਾ ਤੁਹਾਡਾ ਜੀਵਨ ਕਿੱਡਾ ਡਿੱਗਿਆ ਹੋਇਆ, ਕਿੱਡਾ ਗਰਕ ਹੋਇਆ ਹੈ। ਸ੍ਰੀ ਗੁਰੂ ਕਾਰਨ ਕਰਨ ਕਿਰਪਾ, ਗੁਰੂ ਪਾਤਸ਼ਾਹ ਤੇ ਸਭ ਕੁਝ ਕਰਨ ਦੇ ਸਮਰੱਥ ਨੇ, ਮਾਲਕ ਨੇ। ਬਾਬੇ ਬਕਾਲੇ ਦੀ ਧਰਤੀ 'ਤੇ ਬੈਠੇ ਹੋਏ ਨੇ, ਸਮੁੰਦਰ ਵਿੱਚ ਮੇਰਾ ਜਹਾਜ਼ ਬੰਨੇ ਲਾਉਂਦੇ ਪਏ। ਮੈਂ ਇੰਨੀ ਦੂਰੋਂ ਚੱਲ ਕੇ ਉਹਨਾਂ ਦੇ ਦਰਸ਼ਨ ਵਾਸਤੇ ਆਇਆ, ਉਹੀ ਗੁਰੂ ਅੱਜ ਤੁਹਾਡੇ ਕੋਲ ਆਏ ਜੇ ਤੁਸੀਂ ਦਰਸ਼ਨ ਨਹੀਂ ਕਰ ਸਕੇ, ਸਗੋਂ ਲੁਕ ਗਏ। ਮੇਰੇ ਚੰਗੇ ਭਾਗ ਨੇ ਵੀ ਮੈਂ ਦੂਰੋਂ ਆ ਕੇ ਦਰਸ਼ਨ ਕਰ ਲੈਣੇ, ਤੁਹਾਡੇ ਮਾੜੇ ਭਾਗ ਨੇ, ਤੁਸੀਂ ਘਰੇ ਆਇਆਂ ਦੇ ਦਰਸ਼ਨ ਨਹੀਂ ਕੀਤੇ। ਇਹ ਤੁਹਾਡੇ ਵਿੱਚ ਡਾਢੀ ਖੋਟ ਹੈ। ਚੱਲ ਕਰੇ ਆਏ ਕਰਨ ਨਿਹਾਲ, ਸਤਿਗੁਰੂ ਤੇ ਆਪ ਚੱਲ ਕੇ ਆਏ ਸਨ। ਕਦੇ ਖੂਹ ਪਿਆਸੇ ਕੋਲ ਨਹੀਂ ਜਾਂਦਾ, ਕੂਆਂ ਕਦੇ ਪਿਆਸੇ ਕੋਲ ਨਹੀਂ ਜਾਂਦਾ, ਪਿਆਸੇ ਨੂੰ ਜਾਣਾ ਪੈਂਦਾ ਹੈ। ਪਰ ਇੱਧਰ ਤੇ ਗੁਰੂ ਪਾਤਸ਼ਾਹ ਐਸੇ ਕਿਰਪਾਲੂ ਨੇ, ਆਪ ਆਏ ਤੁਹਾਡੀ ਪਿਆਸ ਬੁਝਾਉਣ ਵਾਸਤੇ। ਪਰ ਤੁਸੀਂ ਐਡੇ ਮਾੜੇ ਭਾਗਾਂ ਵਾਲੇ ਹੋ ਕਿ ਮਹਾਰਾਜ ਦੇ ਦਰਸ਼ਨ ਨਹੀਂ ਕਰ ਸਕੇ ਹੋ। ਤੁਮ ਬੇਮੁਖ ਹੋਏ ਦੁਰੇ ਘਰਨ ਮੈਂ, ਤੁਸੀਂ ਬੇਮੁਖ ਹੋ ਕੇ ਗੁਰੂ ਤੋਂ ਲੁਕ ਗਏ। ਆਪੋ ਆਪਣੇ ਘਰਾਂ ਵਿੱਚ ਬੜਾ ਵੱਡਾ ਪਾਪ ਕੀਤਾ ਹੈ। ਨਾ ਦਰਸ਼ਨ ਕੀਨਸ ਤਿਸ ਛਿਨ ਮੈਂ, ਤੁਸੀਂ ਕੋਈ ਦਰਸ਼ਨ ਨਹੀਂ ਕੀਤੇ ਅਤੇ ਕੋਈ ਤੁਸੀਂ ਆ ਕੇ ਮਹਾਰਾਜ ਨੂੰ ਨਮਸਕਾਰ ਨਹੀਂ ਕੀਤੀ ਹੈ। ਮੈਂ ਸਨਮਾਨ ਕੀਨ ਤਿੰਨ ਕੇਰਾ, ਨਾ ਤੁਸੀਂ ਗੁਰੂ ਪਾਤਸ਼ਾਹ ਦਾ ਕੋਈ ਮਾਣ ਸਨਮਾਨ ਕੀਤਾ, ਸਨਮਾਨ ਵੀ ਨਹੀਂ ਕੀਤਾ, ਸਤਿਕਾਰ ਵੀ ਨਹੀਂ ਕੀਤਾ ਹੈ। ਇਹ ਕਿਹਾ ਕੀਨਸ ਖੋਟ ਵਡੇਰਾ, ਤੁਸੀਂ ਬੜਾ ਵੱਡਾ ਖੋਟ ਕੀਤਾ। ਮੈਂ ਤੁਹਾਡੇ ਮੂੰਹ 'ਤੇ ਕਹਿੰਦਾ, ਮੈਂ ਤੁਹਾਡੇ ਤੋਂ ਡਰਦਾ ਨਹੀਂ। ਜਿਹੜਾ ਤੁਸੀਂ ਅੱਜ ਕੰਮ ਕੀਤਾ ਬੜਾ ਮਾੜਾ ਕੀਤਾ, ਜਿਹੜਾ ਕਰਨਾ ਨਹੀਂ ਚਾਹੀਦਾ ਹੈ। ਸ਼ਿਮਾ ਵੰਤ ਗੁਰ ਕਹਿ ਨਾ ਕਾ, ਇਹ ਵੱਖਰੀ ਗੱਲ ਹੈ, ਤੁਸੀਂ ਕੋਈ ਕਸਰ ਨਹੀਂ ਛੱਡੀ ਹੈ। ਇਹ ਤਾਂ ਗੁਰੂ ਪਾਤਸ਼ਾਹ ਐਸੇ ਨੇ ਜਿਨ੍ਹਾਂ ਨੇ ਤੁਹਾਨੂੰ ਮਾਫ਼ ਕਰ ਦਿੱਤਾ, ਉਹਨਾਂ ਨੇ ਤੁਹਾਨੂੰ ਕੁਝ ਆਖਿਆ ਨਹੀਂ ਹੈ। ਨਾ ਹੈ ਤਾਂ ਬਿਪਤ ਪਰਤ ਤੁਮ ਮਾਹੂ, ਜੇ ਕਿਤੇ ਮਹਾਰਾਜ ਮੈਨੂੰ ਹੁਕਮ ਕਰ ਦਿੰਦੇ ਨਾ ਮਸੰਦੋ, ਮੈਂ ਤੁਹਾਡੇ ਉੱਪਰ ਇਹੋ ਜਿਹੀ ਬਿਪਤਾ ਪਾਉਣੀ ਸੀ, ਇਹੋ ਜਿਹਾ ਦੁੱਖ ਵਾਲਾ ਸਮਾਂ ਪਾਉਣਾ ਸੀ। ਤੁਸੀਂ ਪੀੜ੍ਹੀਆਂ ਤੱਕ ਯਾਦ ਰੱਖਣਾ ਸੀ ਵੀ ਗੁਰੂ ਪਾਤਸ਼ਾਹ ਆਏ ਸਨ ਅਤੇ ਅਸੀਂ ਅੱਗੋਂ ਲੈਣ ਨਹੀਂ ਗਏ, ਅਸੀਂ ਅੱਗੋਂ ਨਮਸਕਾਰ ਨਹੀਂ ਕੀਤੀ। ਮੈਂ ਸਜ਼ਾ ਹੀ ਇਹੋ ਜਿਹਾ ਤੁਹਾਨੂੰ ਦੇਣੀ ਆ ਕਿ ਤੁਸੀਂ ਯਾਦ ਕਰਦੇ। ਪਰ ਇਹ ਗੱਲ ਵੱਖਰੀ ਹੈ ਕਿ ਮੈਨੂੰ ਹੁਕਮ ਨਹੀਂ ਹੈ ਮੇਰੇ ਮਾਲਕ ਦਾ, ਉਹਨਾਂ ਨੇ ਤੁਹਾਨੂੰ ਮਾਫ਼ ਕੀਤਾ ਹੈ। ਇਹ ਅਪਰਾਧ ਜੇ ਤੁਮ ਤੇ ਭਇਓ, ਇਹ ਜਿਹੜਾ ਤੁਹਾਡੇ ਕੋਲੋਂ ਅਪਰਾਧ ਹੋਇਆ ਇਹਦੀ ਸਜ਼ਾ ਤਾਂ ਬੜੀ ਡਾਢੀ ਬਣਦੀ ਹੈ, ਤੁਹਾਨੂੰ ਜੋ ਦੇਣੀ ਹੈ। ਨਹੀਂ ਵਿਚਾਰਨ ਔਰ ਕਿਛ ਕੀਓ, ਪਰ ਤੁਸੀਂ ਵਿਚਾਰਿਆ ਨਹੀਂ, ਇਹ ਬੜੀ ਵੱਡੀ ਗਲਤੀ ਹੈ। ਹੁਣ ਤਾਂ ਮਾਫ਼ ਹੋ ਗਈ ਹੈ, ਤੁਹਾਨੂੰ ਕੁਝ ਨਹੀਂ ਆਖਿਆ, ਪਰ ਅਸਲ ਵਿੱਚ ਮਾਫ਼ ਨਹੀਂ ਹੋਈ ਹੈ। ਇਹਦਾ ਹਿਸਾਬ ਤੁਹਾਡੇ ਕੋਲੋਂ ਪਰਲੋਕ ਵਿੱਚ ਲਿਆ ਜਾਣਾ, ਦਰਗਾਹ ਦੇ ਵਿੱਚ ਤੁਹਾਡੇ ਕੋਲੋਂ ਇਹਦਾ ਹਿਸਾਬ ਮੰਗਿਆ ਜਾਣਾ ਹੈ। ਤਾਉ ਆਪਣੀ ਸੰਤਤ ਕੇਰਾ, ਤਾਂ ਵੀ ਜਿਹੜੀ ਤੁਹਾਡੀ ਸੰਤਾਨ ਹੈ, ਤੁਹਾਡੇ ਜਿਹੜੇ ਅੱਗੇ ਪੁੱਤਰ ਧੀਆਂ ਹੋਣੇ ਹਨ, ਕੀਨ ਬੁਰਾ ਲੈ ਕਸ਼ਟ ਵਡੇਰਾ, ਤੁਸੀਂ ਮਾੜਾ ਕੀਤਾ, ਇਹ ਤੁਹਾਨੂੰ ਪੁਸ਼ਤਾਂ ਤੱਕ ਅੱਗੇ ਲੇਖਾ ਦੇਣਾ ਪੈਣਾ। ਇਹ ਸੰਕਟ ਤੁਹਾਡੇ ਇਕੱਲਿਆਂ ਦੇ ਉੱਪਰ ਨਹੀਂ, ਇਹ ਤੁਹਾਡੀਆਂ ਪੀੜ੍ਹੀਆਂ ਤੱਕ ਅੱਗੇ ਇਹ ਸਜ਼ਾ ਤੁਹਾਨੂੰ ਮਿਲਦੀ ਰਹਿਣੀ ਹੈ, ਇਹ ਸਜ਼ਾ ਤੁਹਾਨੂੰ ਚੱਲਣੀ ਹੈ। ਬਾਕਨ ਤੇ ਹੀ ਸੁੱਖ ਦੁੱਖ ਦਾਤਾ, ਤੇ ਕਿਉਂਕਿ ਸਤਿਗੁਰੂ ਤੇ ਬਚਨਾਂ ਦੇ ਨਾਲ ਹੀ ਸੁੱਖ ਦੇਣ ਵਾਲੇ ਅਤੇ ਬਚਨਾਂ ਦੇ ਨਾਲ ਹੀ ਦੁੱਖ ਮਿਲਦਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਚਨਾਂ ਦੇ ਨਾਲ ਹੀ ਝੋਲੀਆਂ ਭਰ ਦਿੰਦੇ। ਜਿਹੜਾ ਕੋਈ ਭਰਾਉਣੀ ਜਾਣਦਾ ਹੈ ਅਤੇ ਜਿਹੜਾ ਕੋਈ ਮਾੜਾ ਕਰਮ ਕਰਦਾ, ਫਿਰ ਬਚਨ ਵੀ ਇਹੋ ਜਿਹਾ ਨਿਕਲਦਾ ਕਿ ਕਈ ਜਨਮਾਂ ਤੱਕ ਲੇਖਾ ਦੇਣਾ ਪੈਂਦਾ। ਐਸੇ ਸਤਿਗੁਰੂ ਪਾਤਸ਼ਾਹ ਹਨ। ਅਸ ਸਤਿਗੁਰ ਤੁਮ ਕਿਉਂ ਨਾ ਜਾਤਾ, ਇਸ ਤਰ੍ਹਾਂ ਦੇ ਗੁਰੂ ਨੂੰ ਤੁਸੀਂ ਜਾਣਿਆ ਕਿਉਂ ਨਹੀਂ, ਜਾਂ ਗੁਰੂ ਇਸ ਤਰ੍ਹਾਂ ਦਾ ਹੈ ਕਿ ਤੁਹਾਨੂੰ ਸਮਝ ਨਹੀਂ ਆਈ? ਇੰਨੇ ਚਿਰ ਤੋਂ ਗੁਰੂ ਘਰ ਵਿੱਚ ਰਹਿੰਦੇ ਹੋ, ਇੰਨੇ ਚਿਰ ਤੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ, ਗੁਰੂ ਹਰ ਰਾਏ ਮਹਾਰਾਜ ਜੀਆਂ ਦੇ ਦਰਸ਼ਨ ਕਰਦੇ ਆ ਰਹੇ ਹੋ, ਗੁਰੂ ਘਰ ਦੀ ਮਰਿਆਦਾ ਪਰੰਪਰਾ ਨੂੰ ਚਲਾਉਂਦੇ ਹੋ, ਸੰਗਤਾਂ ਵਿੱਚ ਜਾ ਕੇ ਮਿਲ ਕੇ ਬੈਠਦੇ ਹੋ, ਅਤੇ ਤੁਹਾਨੂੰ ਪਤਾ ਨਹੀਂ ਲੱਗਾ ਵੀ ਗੁਰੂ ਦਾ ਸਤਿਕਾਰ ਕੀ ਹੁੰਦਾ ਅਤੇ ਪੂਰੇ ਗੁਰੂ ਦੀ ਨਿਸ਼ਾਨੀ ਕੀ ਹੁੰਦੀ ਹੈ? ਤੀਖਣ ਵੱਡ ਕੁਠਾਰ ਲੈ ਹੱਥ, ਕਹਿਣ ਲੱਗੇ ਤੀਖਣ ਅਤੇ ਵੱਡਾ ਕੁਹਾੜਾ ਹੱਥ ਵਿੱਚ ਲੈ ਕੇ, ਨਿਜ ਪੱਗ ਹਤਿਓ ਮੂਢਤਾ ਸਾਥ, ਇਹ ਮੂਰਖੋ ਜਿਵੇਂ ਕੋਈ ਬੰਦਾ ਤਿੱਖਾ ਕੁਹਾੜਾ ਲੈ ਕੇ ਆਪਣੇ ਪੈਰ 'ਤੇ ਆਪੇ ਮਾਰੇ, ਅਤੇ ਆਪਾਂ ਆਖਦੇ ਹਾਂ ਮੂਰਖ ਬੰਦੇ ਨੇ ਆਪਣੇ ਪੈਰਾਂ 'ਤੇ ਆਪੇ ਕੁਹਾੜੀ ਮਾਰੀ ਹੈ। ਕੋਈ ਬੰਦਾ ਆਪਣਾ ਕੰਮ ਆਪੇ ਵਿਗਾੜ ਲਵੇ, ਮੁੜ ਕੇ ਸੰਕਟ ਦੁੱਖ ਵਿੱਚ ਪੈ ਜਾਵੇ, ਅਤੇ ਉਹਨੂੰ ਕਹਿੰਦੇ ਨੇ ਆਪਣੇ ਪੈਰਾਂ 'ਤੇ ਆਪੇ ਕੁਹਾੜੀ ਮਾਰਨੀ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਬਾਣੀ ਦਾ ਬਚਨ। ਸੋ ਮੱਖਣ ਸ਼ਾਹ ਕਹਿ ਰਿਹਾ, ਕਹਿਣ ਲੱਗਾ ਵੀ ਇਹ ਜਿਹੜੇ ਤੁਸੀਂ ਦਰਵਾਜ਼ੇ ਅੱਜ ਬੰਦ ਕੀਤੇ, ਸਤਿਗੁਰਾਂ ਦੇ ਦਰਸ਼ਨ ਨਹੀਂ ਨਾ ਕੀਤੇ, ਇਹ ਤੁਸੀਂ ਆਪਣੇ ਪੈਰਾਂ 'ਤੇ ਆਪੇ ਕੁਹਾੜੀ ਮਾਰੀ ਹੈ, ਆਪਣੇ ਪੈਰਾਂ ਨੂੰ ਤੁਸੀਂ ਆਪੇ ਵੱਢਣਾ ਕੀਤਾ ਹੈ। ਅਬ ਹੀ ਫੜ ਲੇ ਤੇ ਤੁਮ ਪਾਏ, ਪਰ ਜੇ ਤੁਹਾਡੀ ਮਤ ਚੰਗੀ ਹੁੰਦੀ ਤੇ ਸਤਿਗੁਰਾਂ ਦੇ ਚਰਨ ਫੜ ਲੈਂਦੇ ਤੇ ਮਹਾਰਾਜ ਤੋਂ ਮਾਫੀਆਂ ਮੰਗ ਲੈਂਦੇ। ਪਰ ਸਤਿਗੁਰ ਕੀ ਜਥਾ ਰਜਾਏ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਜਿਵੇਂ ਕਿਰਪਾ ਕਰਦੇ, ਉਹਨਾਂ ਦੇ ਚਰਨਾਂ ਨੂੰ ਪਰਸ ਕੇ ਤੁਸੀਂ ਆਪਣੇ ਆਪ ਨੂੰ ਮਾਫ ਕਰਾਉਂਦੇ। ਸੁਣ ਮਸੰਦ ਬੋਲੇ ਧਰ ਤਰਾਸ, ਉਸ ਵੇਲੇ ਮਸੰਦਾਂ ਨੇ ਸੁਣਿਆ ਬਚਨ, ਮੱਖਣ ਸ਼ਾਹ ਦਾ ਡਰ ਗਏ ਉਸ ਵੇਲੇ,
ਤੇ ਫਿਰ ਕਹਿਣ ਲੱਗੇ, ਡਰ ਕੇ ਕਹਿਣ ਲੱਗੇ, ਹਨਾ ਉਹ ਮੱਖਣ ਸੁਣ ਕੇ ਤੁਝ ਪਾਸ, ਕਹਿਣ ਲੱਗੇ ਇਹ ਮੱਖਣ ਸ਼ਾਹ ਤੇਰੇ ਕੋਲੋਂ ਸੁਣ ਕੇ ਇਹ ਜਿੰਨੀਆਂ ਵੀ ਗੱਲਾਂ ਹਨ, ਇਹ ਪ੍ਰਤਾਪ ਗੁਰਨ ਕੋ ਸਾਰਾ, ਸਤਿਗੁਰਾਂ ਦਾ ਜਿੰਨਾ ਵੀ ਪ੍ਰਤਾਪ ਹੈ, ਜਿੰਨੀ ਵੀ ਮਹਾਰਾਜ ਦੀ ਵਡਿਆਈ ਹੈ, ਸਭ ਹਨ ਪਰ ਤਿੰਨ ਕੋ ਉਪਕਾਰ, ਇਹ ਸਤਿਗੁਰਾਂ ਦੇ ਪਰ ਉਪਕਾਰ ਸਾਰਿਆਂ ਦੇ ਉੱਪਰ ਹਨ, ਸਾਰਿਆਂ ਦੇ ਉੱਪਰ ਬਖਸ਼ਿਸ਼ ਕਰਨ ਵਾਲੇ ਹਨ। ਰਣ ਜੈ ਕਰ ਸ਼੍ਰੀ ਹਰਗੋਬਿੰਦ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜੰਗ ਮੈਦਾਨ ਦੇ ਵਿੱਚੋਂ ਜਿੱਤ ਕੇ ਉਸ ਵੇਲੇ ਕਰੇ ਨਾਸ਼ ਦਲ ਤੁਰਕ ਮਿਲੰਦ, ਤੁਰਕਾਂ ਨੂੰ ਨਾਸ਼ ਕੀਤਾ ਸੀ ਜਦੋਂ ਚਾਰ ਜੰਗ ਛੇਵੇਂ ਪਾਤਸ਼ਾਹ ਨੇ ਲੜੇ ਨੇ, ਹੁਣ ਮਸੰਦ ਦੱਸਣ ਲੱਗੇ ਹਨ। ਤਬ ਕੇ ਕਰਤ ਈਰਖਾ ਦਰੋਹੀ, ਮਹਾਰਾਜ ਇਹ ਦੱਸਦੇ ਪਏ ਮਸੰਦ, ਕਹਿੰਦੇ ਮੱਖਣ ਸ਼ਾਹ ਜੀ ਜਦੋਂ ਦੇ ਚਾਰ ਜੰਗ ਕਰਕੇ ਮਹਾਰਾਜ ਨੇ ਦੁਸ਼ਟਾਂ ਨੂੰ ਨਾਸ਼ ਕੀਤਾ ਸੀ, ਉਦੋਂ ਤੋਂ ਗੁਰੂ ਘਰ ਦੇ ਜਿਹੜੇ ਦਰੋਹੀ ਹਨ ਉਹ ਗੁਰੂ ਘਰ ਦੇ ਨਾਲ ਈਰਖਾ ਕਰਦੇ ਹਨ। ਇਹ ਸਤ ਬਾਤ ਕਹਿਤ ਹੈ ਤੋਹੀ, ਇਹ ਸੱਚੀ ਗੱਲ ਹੈ ਜਿਹੜੀ ਅਸੀਂ ਤੁਹਾਡੇ ਨਾਲ ਕਹਿਣਾ ਕੀਤੀ ਹੈ। ਸ੍ਰੀ ਹਰਿ ਰਾਏ ਗੁਰੂ ਪੁੰਨ ਭਏ, ਫਿਰ ਛੇਵੇਂ ਪਾਤਸ਼ਾਹ ਤੋਂ ਮਗਰੋਂ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਜੀ ਗੁਰੂ ਹੋਏ ਹਨ। ਨਹੀਂ ਸੁਧਾਸਰ ਵਾਸੋ ਕਹੇ, ਪਰ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਵਾਸਾ ਨਹੀਂ ਕੀਤਾ। ਗੁਰੂ ਹਰਿ ਰਾਏ ਸਾਹਿਬ ਜੀ ਗੁਰਤਾ ਗੱਦੀ 'ਤੇ ਬਿਰਾਜਮਾਨ ਹੋ ਕੇ ਕੀਰਤਪੁਰ ਸਾਹਿਬ ਦੀ ਧਰਤੀ 'ਤੇ ਰਹਿ ਨੇ, ਅੰਮ੍ਰਿਤਸਰ ਆ ਕੇ ਪੱਕੇ ਤੌਰ ਦੇ ਉੱਪਰ ਨਿਵਾਸ ਨਹੀਂ ਕੀਤਾ ਹੈ। ਸੁਣ ਕਰ ਜੇ ਮਲੇਸ਼ ਸਮੁਦਾਇ, ਸੁਣ ਕੇ ਜਿੰਨੇ ਮਲੇਸ਼ ਤੁਰਕ ਸਨ ਜਿਨ੍ਹਾਂ ਨਾਲ ਛੇਵੇਂ ਪਾਤਸ਼ਾਹ ਨੇ ਜੰਗ ਕੀਤੇ ਸਨ, ਆਏ ਵਿਗਾੜ ਕਰੈ ਸਥਾਈ, ਅਤੇ ਉਹਨਾਂ ਨੇ ਆ ਕੇ ਇੱਥੇ ਵਿਗਾੜ ਕਰਨਾ ਸੀ ਜਾਂ ਵਿਗਾੜ ਕਰਦੇ ਰਹੇ ਹਨ। ਇਤਿਆਦਿਕ ਉਰਗਟੀ ਵਿਚਾਰ, ਇਤਿਆਦਿਕ ਕਈ ਗੱਲਾਂ ਮਨ ਦੇ ਵਿੱਚ ਸੋਚ ਕੇ, ਨਹੀਂ ਆਏ ਬੈਠੇ ਦਰਬਾਰ, ਸੱਤਵੇਂ ਪਾਤਸ਼ਾਹ ਤਾਂ ਨਹੀਂ ਆਏ। ਮਸੰਦ ਕਹਿ ਰਹੇ ਨੇ ਛੇਵੇਂ ਪਾਤਸ਼ਾਹ ਨੇ ਜੰਗ ਕੀਤੇ ਸਨ, ਸੱਤਵੇਂ ਪਾਤਸ਼ਾਹ ਤਾਂ ਹੀ ਕੀਰਤਪੁਰ ਵਾਲੀ ਸਾਈਡ 'ਤੇ ਰਹਿ, ਉਹ ਇੱਧਰ ਨੂੰ ਨਹੀਂ ਆਏ ਵੀ ਫਿਰ ਇਹਨਾਂ ਮੁਗਲਾਂ ਦੇ ਨਾਲ ਵੈਰ ਪੈ ਜਾਣਾ ਹੈ। ਇਹ ਅਬ ਲਾ ਭੇ ਗੁਰੂ ਨਰੀ ਕੇ, ਇਹ ਹਾਲੇ ਤੱਕ ਸਾਫ਼ ਨਹੀਂ ਹੋਇਆ ਵੀ ਇਹ ਗੁਰੂ ਬਣ ਗਏ ਨੇ। ਤੂੰ ਕਹਿ ਰਿਹਾ ਵੀ ਇਹ ਗੁਰੂ ਨੇ, ਸੰਗਤਾਂ ਕੋਲੋਂ ਅਸੀਂ ਵੀ ਸੁਣ ਲਿਆ ਵੀ ਗੁਰੂ ਨੇ, ਪਰ ਪੱਕਾ ਯਕੀਨ ਤਾਂ ਨਹੀਂ ਨਾ ਹਾਲੇ ਕਿਸੇ ਨੂੰ ਵੀ ਇਹ ਗੁਰੂ ਹੀ ਨੇ। ਸੱਤਵੇਂ ਪਾਤਸ਼ਾਹ ਤੋਂ ਬਾਅਦ ਵਿੱਚ ਅੱਠਵੇਂ ਪਾਤਸ਼ਾਹ ਗੁਰੂ ਬਣੇ, ਪਰ ਇਹ ਜਿੰਨੇ ਗੁਰੂ ਸਾਹਿਬ ਹੋਏ ਨੇ ਆਪ ਦੂਜੇ ਗੁਰੂ ਨੂੰ ਤਖ਼ਤ 'ਤੇ ਬਿਠਾਉਂਦੇ ਸਨ ਸੰਗਤ ਦੇ ਸਾਹਮਣੇ ਵੀ ਇਹ ਗੁਰੂ ਹੈ, ਪਰ ਅੱਠਵੇਂ ਪਾਤਸ਼ਾਹ ਨੇ ਆਪਣੇ ਹੱਥਾਂ ਦੇ ਨਾਲ ਤਾਂ ਤਖ਼ਤ 'ਤੇ ਬਿਠਾਇਆ ਨਹੀਂ, ਨਾ ਹੀ ਉਹਨਾਂ ਨੇ ਨਾਂ ਦੱਸਿਆ ਵੀ ਨੌਵਾਂ ਗੁਰੂ ਕਿਹੜਾ ਹੋਵੇਗਾ, ਨਾ ਉਹਨਾਂ ਨੇ ਕੋਈ ਹੋਰ ਨਿਸ਼ਾਨੀ ਦੱਸੀ ਹੈ। ਕੇਵਲ ਇੱਕੋ ਗੱਲ ਆਖੀ ਹੈ ਵੀ ਨੌਵਾਂ ਗੁਰੂ ਬਾਬੇ ਬਕਾਲੇ ਹੈ। ਹੁਣ ਬਾਬੇ ਬਕਾਲੇ 'ਤੇ ਹਜ਼ਾਰਾਂ ਬੰਦੇ ਰਹਿੰਦੇ, ਹਜ਼ਾਰਾਂ ਸੋਢੀ ਰਹਿੰਦੇ ਨੇ, ਅਤੇ ਕੀ ਪਤਾ ਕੌਣ ਗੁਰੂ ਹੈ। ਤੂੰ ਆਖਦਾ ਵੀ ਇਹ ਗੁਰੂ ਹੈ ਅਤੇ ਅਸੀਂ ਦਰਸ਼ਨ ਨਹੀਂ ਕੀਤੇ, ਪਰ ਪੱਕੀ ਗੱਲ ਤਾਂ ਕੋਈ ਨਹੀਂ ਹੈ, ਫੈਸਲਾ ਤਾਂ ਪੱਕਾ ਨਹੀਂ ਹੋਇਆ ਵੀ ਗੁਰੂ ਇਹੋ ਹੀ ਨੇ। ਕੌਣ ਜਾਣਦਾ ਵੀ ਗੁਰੂ ਕੌਣ ਹੈ। ਸਕਲ ਮਸੰਦਨ ਕੀ ਹੈ ਨਾ ਠੀਕ, ਇਸ ਕਰਕੇ ਇਹਨਾਂ ਮਸੰਦਾਂ ਨੇ ਇਹ ਜੋ ਕੀਤਾ ਹੈ। ਹਰ ਸੰਸਾ ਮਹਿ ਸਗਰੀ, ਸੰਗਤ ਵਿੱਚ ਵੀ ਸੰਸਾ ਹੈ, ਸੰਗਤ ਵਿੱਚ ਵੀ ਇਸ ਗੱਲ ਦੀ ਬੜੀ ਵੱਡੀ ਰੁਕਾਵਟ ਬਣੀ ਹੋਈ ਹੈ। ਨਿਸ਼ਚੈ ਕੀਓ ਨਾ ਸਿੱਖਿਆ ਨ ਪੰਗਤ, ਸੰਗਤਾਂ ਨੂੰ ਸਿੱਖਾਂ ਨੂੰ ਹਾਲੇ ਨਿਸ਼ਚਾ ਨਹੀਂ ਹੋਇਆ ਵੀ ਗੁਰੂ ਕੌਣ ਹੈ। ਨਹੀਂ ਉਪਾਇਨ ਕਿਤ ਕੀ ਆਈ, ਅਤੇ ਫਿਰ ਨਾ ਕਿਸੇ ਬੰਨਿਓਂ ਕੋਈ ਭੇਟਾ ਆਈ ਹੈ। ਇੱਕ ਤੂੰ ਹੀ ਮੱਥਾ ਟੇਕਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ, ਤੇਰੇ ਬਿਨਾਂ ਪੰਜ ਸੱਤ ਹੋਰਾਂ ਨੇ ਟੇਕਿਆ ਹੋਣਾ, ਪਰ ਬਹੁਤਿਆਂ ਨੇ ਤਾਂ ਨਹੀਂ ਨਾ ਮੱਥਾ ਟੇਕਿਆ। ਕੌਣ ਜਾਣਦਾ ਗੁਰੂ ਕੌਣ, ਅਸੀਂ ਕਿਵੇਂ ਜਾਣੀਏ ਵੀ ਇਹ ਗੁਰੂ ਨੇ ਜਿਹੜੇ ਆਏ ਨੇ। ਪਤਾ ਹੈ ਗੁਰੂ ਇਹ ਨੇ, ਪਰ ਹੁਣ ਆਪਣੀ ਕੀਤੀ ਕਰਤੂਤ ਨੂੰ ਛੁਪਾਉਂਦੇ ਪਏ। ਇਹ ਮਸੰਦ ਹੁਣ ਮੱਖਣ ਸ਼ਾਹ ਦੇ ਨਾਲ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਆਪਣਾ ਪਾਪ ਛੁਪਾਉਣ ਵਾਸਤੇ, ਅਤੇ ਅਖੀਰ ਵਿੱਚ ਮੱਖਣ ਸ਼ਾਹ ਫਿਰ ਕੀ ਜਵਾਬ ਦੇਵੇਗਾ ਕੱਲ੍ਹ।